जी मैं जिमी ब्राड तुसी देख रहे हो जस टीवी। जिमी ब्राड सत श्री अकाल। आपां फिर हाजर हाँ हर मंडे की तरह लाइव शो कम्यूनिटी कनैक्ट जो आप इंडियन एपस तो लाइव करते हाँ। जे तुसी भी साडे शो का हिस्सा बनना चाहते हो तो तुसी सानू हेठ लिखे नंबर पर कॉल कर सकते हो जां मेरी ईमेल भी आती है broad@justbroadcasting.com info@broadcasting.com। तुसी सानू ये ईमेल भी कर सकते हो कि अपने विचार दसना चाहते हो जां साडे शो का हिस्सा बनना चाहते हो। बाकी जिहड़ी कम्यूनिटी दीआं गल्लां ने वो मेरा ख्याल सारे देख रहे दर्शकों को पता ही होना कि इंडियन एपस दे विच बड़ा ही बड़ा हादसा वापर है साडी पंजाबी कम्यूनिटी विच। कल्ली पंजाबी नहीं बाकी अमेरिकन कम्यूनिटी विच भी एक बड़ा बड़ा हादसा जिथे ऑलमोस्ट 8 बंदिआं दी डैथ हो चुकी ते 5 बंदे जिहड़े जख्मी ने। काफ़ी वड्डी जिहड़ी वड्डे वड्डे न्यूज़ चैनल भी इत्थे पहुँचे और आपां भी उत्थे गए जाके उस नूं विटनेस कीता कि उस वेले मेरे घर तो बहुत नेड़े है कोई 4.5 मील से जिते हादसा होया। और मैं ये भी गल करनी चाहना कि बहुत अफवाह जिहड़ियां मैनू वीकेंड ते सुणन नू भी मिलियां जिहड़ियां बिल्कुल सच नहीं लगदियां है ही नहीं सच वो लगदियां कि है ही नहीं सच। पर जे आपां करिए कि मैं खुद उत्थे जाके उस चीज़ नू विटनेस किया एक हुंदी पंजाबी च कहने सुनी सुनाई गल जां गांह कि तो गल्लां निकलियां ये गल्लां तो गल्लां नहीं बिल्कुल सच्चाई जिहड़ी आपां उहदी गल करांगे कि मैं खुद उस प्लेस में जाके विटनेस किया। उत्थे जिहड़ा पुलिस चीफ सी उहनू मिले जिहड़े फैडएक्स वाले सी उहनां नू मिले काफ़ी डिपार्टमेंटां दे नाल गल होण तों बाद जिहड़ी सच्चाई सी उह आपां मोहरे लै के आए कि ये जो जिन्ने विक्टम उन्होंने गल्लां कीतियां फिर होर बहुत सारिया चीज़ां ने जिहड़ियां आपां उत्थे देखियां जां उहनां गल्लां नू जिहदे कहिंदे विटनेस किया अखीं देखिया ते उत्थों पता लग्गिया कि ये सारिया जो हादसा होया किस तरह होया की वापरिया वो बंदे की की प्रॉब्लम सी ते उस तो बाद आपां फिर वीकेंड ते काफ़ी प्रोग्राम होर भी सीगे जिहड़े आपां कीते कम्यूनिटी विच जाके पर उहदे विच कई गल्लां सुणन नूं आईयां कि इंडिया विच कई जिहड़े मीडिया वाले ने वह गल्लां दिखा रहे ने। मैनूं 3-4 कॉलां आईयां कि जी तुसीं कुछ करो ते उहदे करके मैं रिक्वेस्ट भी की आपां थोड़े टाइम के अपने ना गैसट जुड़नगे उन्हों तो पुछागे कि उन्होंने की पता लग्या वह भी काफ़ी सरगर्म रेंगे ने मीडिया के जड़िया गलत खबर ने मैं कहूँगा भी अपने पंजाबी कम्यूनिटी में पंजाबी भीरो ऐसी जी खबर ना फैलाया करो ये अमेरिका आ इतने तो एक मच्छर नहीं लुकया जाता तो मरिया बंदा कि लुकूगा स्पैशली जी इस हादसे में डैथ हो गई उत्थे घट्टो घट्ट नहीं तो 20 अमेरिकन चैनल आए हुए थे जिहड़े इतने नहीं 2-2 घंटे ड्राइव करके भी आए हुए थे उन्होंने आने का कोई मकसद से तो साडा जाने का इस मकसद से साडी कम्यूनिटी से और मेरा मेन जाने का मकसद यही कि मैं इंडियन एपल के रहना प्लेनफील्ड जिहड़ा मेरे घर तो 4 किलोमीटर दूर आ तो मेरे परिवार के उत्थे घट्टो घट्ट भी 6-7 जी उस फैसिलिटी के विच काम करते हैं वो जे जिथे मैं बाकी का दुख है उत्थे नाल ही अपने परिवार का भी दुख हर एक बंदे नूं हुंदा। जदों ही कॉल आई असी जद ही उत्थे पहुँचे तो गल्लां सारियां जाके विटनेस कीतियां तो उत्थों एक बंदा मेरा खास आ जिसने मैं दस्या कि उन्होंने खबर मिली है उन्होंने चैनल का नाम मैनू नहीं दस्या कि कह रहे हैं कि सिखा नू गोरिया ने मारना शुरू करता इदां दी कोई गल नहीं है सारे इत्थे कम्यूनिटी एक दूजे नू बड़ा प्यार करते हैं वो गोरे भी काले मक्सीके चीने सारे मैं सारी कम्यूनिटियां नाल विचरदा तो सारे ही एक दूसरे को बड़ा प्यार करते हैं इदा की इतने कोई गल नहीं कि हेट क्राइम आ हेट क्राइम सीगा एक वेले पर हुण जदों लोगों एजुकेट हो गया पता लग गया कि सिख कौन ने हिंदू कौन ने मुसलमान कौन ने उन्होंने भी एजुकेट हो गए हुण इंटरनेट का जमाना आ गया वो टाइम सीगा जदों 9/11 हुई कि इंटरनेट घट सी लोगों को घर घर नहीं सीगा जां इनफॉर्मेशन जानने को टाइम लगता सी लेकिन हुण जो है समा वो है कि इस तरह नहीं हो सकती कि जिहड़ा कोई भी चीज़ FBI होवे जां लोकल पुलिस होवे जां मेयर होवे जां प्रेजिडेंट होवे कि वो हुण लुकोई जा सके हुण जिहड़ा टाइम है वो पूरा मीडिया का टाइम है और जो सोशल मीडिया से हर बंदा फोन चुकी फिरदा वो हर बंदा पैंपलेट चुकी फिरदा और कैमरा हर एक चीज़ में लग्या होया थां थां ते कैमरे ने और फैसिलिटियां ये भी गल के FedEx ने जी कैमरे नहीं दिखाए हो सकता कि वह बंद होण जां कोई होर रीज़न होवे जां पब्लिक सिक्योरिटी रीज़न जिहड़े मेन रखे जाते हैं जां जिन्हां दे विच कोई प्राइवेसी जिहनूं असीं कहिंदे आ उहनूं वड्डी चीज़ मानदे ने इस कंट्री दे विच कि जिहड़ी प्राइवेसी आ उह जरूरी आ इस करके भी ना दिखाया होवे ये जिहड़ियां ना दिखाउण दीआं गल्लां साडे थोड़ी तो उपर ने कुछ चीज़ां जिहड़ियां जिहनूं लीगल वर्क कहिंदे उह भी उह देखदे ने बड़ी ही सुलझी हुई पुलिस डिपार्टमेंट ने और बड़ा ही सुलझा हुआ FBI डिपार्टमेंट आ और उस दे उपर बड़ी ही
ਸਾਡੀ ਹੀ ਚੁਣੀ ਹੋਈ ਸਰਕਾਰਾਂ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਕਮਿਊਨਿਟੀ ਦੀ ਹੈਲਪ ਕਿੱਦਾਂ ਕਰਨੀ। ਇੱਕ ਕਾਲ ਦੇ ਉੱਤੇ ਪੂਰਾ ਹੀ ਪੂਰਾ ਪੋਲੀਟੀਕਲ ਸਿਸਟਮ ਸਾਰਾ ਹੀ ਹਾਜ਼ਰ ਹੋ ਗਿਆ। ਮੇਅਰ ਇੱਥੇ ਤੱਕ ਕਿ ਵਾਈਟ ਹਾਊਸ ਤੱਕ ਵੀ ਗੱਲ ਚਲੀ ਗਈ, ਉੱਥੇ ਵੀ ਬੈਠ ਕੇ ਇਹ ਗੱਲ ਹੋ ਰਹੀ ਆ ਕਿ ਕੀ ਹੋ ਰਿਹਾ। ਅਤੇ ਇਹ ਗੱਲਾਂ ਜਿਹੜੀਆਂ ਛੋਟੀਆਂ ਛੋਟੀਆਂ ਨੇ, ਮੈਂ ਸੁਣਾ ਕਿ ਆਪਾਂ ਇੱਕ ਗੈਸ ਜ਼ਰੂਰ ਲਵਾਂਗੇ। ਜੀ ਸਰ, ਤੁਸੀਂ ਆਉਣ ਰਹੋ ਜੀ, ਆਪਣਾ ਆਵਾਜ਼ ਘੱਟ ਕਰ ਲਓ ਜੀ। ਸਤਿ ਸ਼੍ਰੀ ਅਕਾਲ। ਹੈਲੋ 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 ਜੀ ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣ ਰਹੋ ਜੀ। ਸਤਿ ਸ਼੍ਰੀ ਅਕਾਲ ਜੀ, ਰਾਜਕੁਮਾਰ ਬੋਲ ਰਿਹਾ ਜੀ। ਜੀ ਰਾਜਕੁਮਾਰ, ਕੀ ਹਾਲ ਚਾਲ ਜੀ ਤੁਹਾਡੇ? ਠੀਕ ਠਾਕ ਜੀ, ਚੜ੍ਹਦੀ ਕਲਾ। ਆ ਜਿਹੜਾ ਇੰਡੀਅਨ ਐਪ ਦਾ ਹਾਦਸਾ ਵਰਤਿਆ, ਤੁਹਾਨੂੰ ਪਤਾ ਲੱਗਣਾ, ਇਹਦੇ ਬਾਰੇ ਕੀ ਕਹੋਗੇ ਜੀ? ਬਹੁਤ ਮਾੜਾ ਹੋਇਆ ਜੀ, ਬਹੁਤ ਮਾੜਾ ਜਿਹਾ ਮਾੜਾ। ਠੀਕ ਆ ਜੀ, ਕਿ ਪ੍ਰੈਜ਼ੀਡੈਂਟ ਬਾਈਡਨ ਨੇ ਕਹਿਤਾ ਕਿ ਵੀ ਆਰ ਸੈਡ ਅਬਾਊਟ ਦੈਟ। ਹਾਂ ਜੀ ਹਾਂ ਜੀ, ਬੜੀ ਜਲਦੀ ਇੱਕ ਹਰ ਇਨਸਾਨੀਅਤ ਵਾਸਤੇ ਇੱਕ ਬਹੁਤ ਮਾੜਾ ਕੰਮ ਆ ਜੀ ਜੀ, ਕਿਹੜਾ ਜਿਹੜਾ ਹੋਇਆ ਜੀ, ਇਹਦਾ ਬੜਾ ਦੁੱਖ ਆ। ਬੜਾ ਪੰਜਾਬ ਸਾਡੇ ਬੜੇ ਨੇੜੇ, ਜਲੰਧਰ ਦੇ ਬਹੁਤ ਨੇੜੇ ਦੇ ਸੀ, ਤੁਸੀਂ ਜਲੰਧਰ ਹੀ ਹੋ ਜੀ ਜੀ, ਤੇ ਮੈਨੂੰ ਪਤਾ ਤੁਸੀਂ ਮੇਰੇ ਇਲਾਕੇ ਦੇ ਹੋ ਤੇ ਮੇਰੇ ਮੇਰੇ ਵੀਰ ਹੋ ਤੁਸੀਂ, ਪਰ ਇਹਨਾਂ ਨੂੰ ਓਨਾ ਹੀ ਪਿਆਰਾ ਜਿਹਨਾਂ ਦਿਆਲ ਸਾਹਿਬ ਨਾਲ ਸੀ ਜੀ ਜੀ। ਬੜਾ ਉਹ ਵੀ ਬੜਾ ਦੁੱਖ ਭਾਗਾ ਕਰਨਾ ਸੀ, ਇਹ ਵੀ ਇਹ ਤਾਂ ਜ਼ਿਆਦਾ ਆ। ਜਿਹਨਾਂ ਸਾਡੇ ਪ੍ਰੋਫੈਸਰ ਸਾਹਿਬ ਨਾਲ ਸੀ, ਜਿਹਨਾਂ ਦਿਆਲ ਸਾਹਿਬ ਨਾਲ ਸੀ, ਤੁਹਾਡੇ ਨਾਲ ਵੀ ਓਨਾ ਹੀ ਤੇ ਆ, ਮੇਰੇ ਜੱਗੀ ਵੀਰ ਨਾਲ ਵੀ ਓਨਾ ਹੀ ਆ। ਠੀਕ ਆ ਜੀ, ਠੀਕ ਆ ਜੀ, ਰਾਜਕੁਮਾਰ ਜੀ, ਘਟ ਜਾਂਦਾ ਜੀ। ਠੀਕ ਆ ਜੀ, ਮਨ ਭਰ ਜਾਂਦਾ ਇੱਕ ਐਸਾ ਕੰਮ। ਬਹੁਤ ਜੀ ਮਨ ਭਗਾ ਜੀ, ਬਹੁਤ ਅੱਛੀ ਗੱਲ ਤੁਸੀਂ ਸ਼ੇਅਰ ਕਰ ਰਹੇ ਹੋ ਸਾਰੇ ਨਾਲ। ਠੀਕ ਆ ਜੀ, ਬੜੀ ਅੱਛੀ ਗੱਲ ਹੈ, ਪਰ ਇਹ ਬੜਾ ਮਾੜਾ ਮਨ ਮਾੜਾ ਕੰਮ ਹੋਇਆ ਜੀ, ਬਹੁਤ ਮਾੜਾ ਹੋਇਆ ਜੀ। ਓਕੇ, ਠੀਕ ਆ ਰਾਜਕੁਮਾਰ ਜੀ, ਤੁਹਾਡਾ ਨਾਲ ਕਰਦੇ ਗੱਲਬਾਤ ਆਪਾਂ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਆ, ਸਤਿ ਸ਼੍ਰੀ ਅਕਾਲ ਜੀ ਜੀ। ਇਹ ਸਨ ਆਪਣੇ ਰੈਗੂਲਰ ਕਾਲਰ ਰਾਜਕੁਮਾਰ ਜੀ, ਜਿਹੜੇ ਹਰ ਵਕਤ ਹਰ ਮੰਡੇ ਟੀਵੀ 'ਤੇ ਜ਼ਰੂਰ ਕਾਲ ਕਰਦੇ ਨੇ। ਉਹਨਾਂ ਨੂੰ ਵੀ ਇਹੀ ਦੁੱਖ ਆਪਾਂ ਨੂੰ ਇਸੀ ਗੱਲ ਦਾ ਆ ਕਿ ਐਡੀ ਵੱਡੀ ਘਟਨਾ ਘਟੀ। ਇਹ ਇਕੱਲਾ ਸਾਡੇ ਨਾਲ ਨਹੀਂ, ਜਿਹੜੇ ਹੋਰ ਨਾਲ ਚਾਰ ਜੀ ਸੀਗੇ ਉਹ ਵੀ ਗੋਰਿਆਂ ਦੇ ਸੀ। ਇੱਕ 19 ਸਾਲ ਦੀ ਲੜਕੀ ਜਿਹੜੀ, ਜਿਹਦਾ ਪਹਿਲਾ ਦਿਨ ਸੀ ਜੋਬ 'ਤੇ। ਬਹੁਤ ਹੀ ਮਨ ਭਰਦਾ ਜਦੋਂ ਇਸ ਤਰ੍ਹਾਂ ਦਾ ਕੋਈ ਇੱਕ ਪਾਗਲ ਬੰਦਾ ਇੰਨੇ ਬੰਦਿਆਂ ਦੀ ਜਾਨ ਲੈ ਲੈਂਦਾ, ਔਰ ਉਹਨੂੰ ਖੁਦ ਖੁਸ਼ ਨਹੀਂ ਹੁੰਦੀ। ਬਾਅਦ ਵਿੱਚ ਉਹਦੇ ਬਾਰੇ ਵੀ ਪੁਲਿਸ ਨੇ ਕਾਫੀ ਦੱਸਿਆ ਕਿ ਬੰਦੇ ਨੂੰ ਪ੍ਰੋਬਲਮ ਸੀ। ਬਹੁਤ ਗੱਲਾਂ ਨੇ ਜਿਹੜੀਆਂ ਸਮਝ ਤੋਂ ਬਾਹਰ ਹੁੰਦੀਆਂ ਨੇ, ਲੇਕਿਨ ਉਹਨਾਂ ਦੇ ਵਿੱਚ ਵਿਚਾਰਨਾ ਅਤੇ ਉਹਨਾਂ ਗੱਲਾਂ ਨੂੰ ਕਰਨਾ, ਜੇ ਇੱਕ ਵਿਚਾਰ ਕਰਾਂਗੇ ਤਾਂ ਵਿਚਾਰ ਦੇ ਵਿੱਚ ਉਹ ਗੱਲ ਨਿਕਲੂਗੀ। ਜੇ ਵਿਚਾਰ ਕਦੀ ਨਹੀਂ ਕਰਾਂਗੇ ਤਾਂ ਕੋਈ ਮਸਲਾ ਹੱਲ ਨਹੀਂ ਹੋ ਸਕਦਾ। ਇਹ ਕੋਈ ਹੇਟ ਕ੍ਰਾਈਮ ਜਾਂ ਕ੍ਰਾਈਮ ਕਿਸੇ ਤਰ੍ਹਾਂ ਦਾ ਹੋਵੇ, ਉਹ ਕ੍ਰਾਈਮ ਤਾਂ ਕ੍ਰਾਈਮ ਹੀ ਹੈ, ਲੇਕਿਨ ਉਹਦੇ ਬਾਰੇ ਵਿਚਾਰਨਾ ਜ਼ਰੂਰ ਪਊਗਾ। ਅਤੇ ਇਸੇ ਤਰ੍ਹਾਂ ਇਹ ਗੱਲਾਂ ਸਿਲਸਿਲਾ ਆਪਾਂ ਜਾਰੀ ਰੱਖਾਂਗੇ, ਲੇਕਿਨ ਬ੍ਰੇਕ ਦਾ ਟਾਈਮ ਹੋ ਗਿਆ, 2-1 ਬ੍ਰੇਕ। ਬ੍ਰੇਕ ਤੋਂ ਬਾਅਦ ਕਰਦੇ ਹਾਂ ਫਿਰ ਗੱਲ ਜੀ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡਾ। ਆਪਾਂ ਤੁਸੀਂ ਦੇਖ ਰਹੇ ਹੋ ਜਸ ਟੀਵੀ। ਆਪਾਂ ਫਿਰ ਉੱਥੇ ਵਾਪਸ ਹੋਰ ਸੀ ਗੱਲ 'ਤੇ ਆਉਂਦੇ ਹਾਂ ਕਿ ਜਿਹੜੀ ਮੰਦਭਾਗੀ ਘਟਨਾ ਘਟੀ, ਅਤੇ ਆਲੇ ਦੁਆਲੇ ਦੀਆਂ ਗੱਲਾਂ ਵੀ ਬਹੁਤ ਸੁਣਨ ਨੂੰ ਮਿਲੀਆਂ ਕਿ ਮੀਡੀਆ ਵਾਲੇ ਇਹ ਦਿਖਾ ਰਹੇ ਨੇ ਅਤੇ ਮੀਡੀਆ ਵਾਲੇ ਇਹ ਦਿਖਾ ਰਹੇ ਨੇ। ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਇਹ ਚੈਨਲ ਜੋ ਹੈ ਸਾਡਾ ਜਸ ਟੀਵੀ, ਆਪਾਂ ਉਹੀ ਦਿਖਾਉਂਦੇ ਹਾਂ ਜੋ ਸੱਚ ਹੁੰਦਾ ਔਰ ਜੋ ਆਪਾਂ ਅੱਖਾਂ ਨਾਲ ਦੇਖਿਆ ਹੁੰਦਾ, ਜਾਂ ਅਸੀਂ ਪੂਰੇ ਸਬੂਤਾਂ ਦੇ ਨਾਲ ਗੱਲ ਕਰਦੇ ਹਾਂ। ਇਸੇ ਕਰਕੇ ਮੈਂ ਜੋ ਆਲੇ ਦੁਆਲੇ ਦੀਆਂ ਗੱਲਾਂ ਸੁਣੀਆਂ, ਅਤੇ ਆਪਾਂ ਉਹਨਾਂ ਫੈਮਿਲੀਆਂ ਨੂੰ ਵੀ ਮਿਲੇ, ਹੋਰ ਸਾਰੇ ਪੁਲਿਸ ਡਿਪਾਰਟਮੈਂਟ ਮਿਲੇ, ਅਤੇ ਉਸ ਤੋਂ ਬਾਅਦ ਆਪਾਂ ਮਿਲੇ ਜੀ, ਆਪਾਂ ਰੂਬਰੂ ਕਰਾਵਾਂਗੇ ਤੁਹਾਡੇ ਮੇਰੀ ਭੈਣ ਜਸਦੀਪ ਸੰਦੀਪ ਕੌਰ, ਜਿਨ੍ਹਾਂ ਜਿਹੜੇ ਉੱਥੇ ਜਿਨ੍ਹਾਂ ਨੇ ਉਹ ਸਾਰੀ ਸਿਚੁਏਸ਼ਨ ਆਪਣੇ ਅੱਖਾਂ ਨਾਲ ਦੇਖੀ, ਅਤੇ ਆਪਾਂ ਉਹਨਾਂ ਨੂੰ ਜਾ ਕੇ ਮਿਲੇ। ਆਪਾਂ ਉਹ ਮਿਲਾਉਂਦੇ ਹਾਂ ਤੁਹਾਨੂੰ ਸੰਦੀਪ ਕੌਰ ਨੂੰ, ਉਹਨਾਂ ਤੋਂ ਸੁਣਾਂਗੇ ਉੱਥੇ ਦਾ ਅੱਖੀਂ ਦੇਖਿਆ ਹਾਲ। ਆਓ ਆਪਾਂ ਰੂਬਰੂ ਕਰਾਂ ਸੰਦੀਪ ਕੌਰ। ਜਗ੍ਹਾ ਨਹੀਂ ਛੱਡੀ ਸੀ, ਲੇਕਿਨ ਇਹ ਬਚ ਗਿਆ, ਉਹ ਆਪਾਂ ਤੁਹਾਡੀ ਗੱਲ ਕਰਨੇ ਹਾਂ, ਉਹਨਾਂ ਤੋਂ ਜਾਣਾਂਗੇ ਅੱਖੀਂ ਦੇਖਿਆ ਹਾਲ। ਸੰਦੀਪ ਕੌਰ ਜੀ, ਸੰਦੀਪ ਕੌਰ ਜੀ, ਤੁਹਾਡਾ ਜਸ ਟੀਵੀ 'ਤੇ ਨਿੱਘਾ ਸਵਾਗਤ ਹੈ ਜੀ। ਹਾਂਜੀ, ਤੁਸੀਂ ਜਿਹੜੇ ਉਦੋਂ ਕਿੱਥੇ ਖੜੇ ਸੀ ਜਦੋਂ ਪੁਲਿਸ ਨੇ ਬੰਦੇ ਨੇ ਸ਼ੂਟਿੰਗ ਕੀਤੀ? ਐਕਚੁਲੀ ਉਦੋਂ ਮੈਂ ਆਪਣੇ ਮੰਮਾ ਨੂੰ ਪਿੱਕ ਕਰਨ ਗਈ ਸੀਗੀ ਕੰਮ ਤੋਂ, ਅਤੇ ਮੈਂ ਜਸਟ ਹਜੇ ਪਾਰਕਿੰਗ ਲੋਟ ਦੇ ਵਿੱਚ ਆਈ ਹੋਈ ਸੀਗੀ, ਤਾਂ ਉਹ ਜਿੱਥੋਂ ਇੰਪਲੋਈਜ਼ ਐਂਟਰ ਕਰਦੇ ਨੇ ਤਾਂ ਉਹ ਆਈ ਥਿੰਕ ਉੱਥੇ ਹੀ ਗਨ ਲੈ ਕੇ ਖੜਿਆ ਸੀਗਾ, ਤਾਂ ਮੈਂ ਜਸਟ ਹਜੇ ਮੈਂ ਗੱਡੀ ਪਾਰਕ ਵੀ ਨਹੀਂ ਕੀਤੀ ਸੀਗੀ, ਮੈਂ ਯੂਜਲੀ ਉੱਥੇ ਹੀ ਆ ਕੇ ਮੰਮਾ ਨੂੰ ਵੇਟ, ਮੰਮਾ ਯੂਜਲੀ ਡੋਰ 'ਤੇ ਖੜ੍ਹੇ ਹੁੰਦੇ ਆ, ਤਾਂ ਮੈਂ ਉੱਥੋਂ ਉਹਨਾਂ ਨੂੰ ਲੈਂਦੀ ਪਿੱਕ ਕਰ ਲੈਂਦੀ ਹੁੰਦੀ ਹਾਂ, ਤਾਂ ਮੈਂ ਇੱਦਾਂ ਹੈਡਰ ਟਰਨ ਕੀਤਾ ਅਤੇ ਮੈਨੂੰ ਦੇਖਿਆ ਕਿ ਗਨ ਹੈਗੀ ਆ। ਜਦੋਂ ਮੈਂ ਗਨ ਦੇਖੀ ਤਾਂ ਮੈਂ ਉਦੋਂ ਹੀ ਆਪਣੇ ਆਪ ਨੂੰ ਥੋੜ੍ਹਾ, ਹਾਂਜੀ ਮੈਂ ਝੁੱਕ ਗਈ ਇੱਦਾਂ, ਅਤੇ ਫਿਰ ਉਹ
ਉਹਨੇ ਗੋਲੀ ਜਿਹੜੀ ਉਹਨੇ ਫਾਇਰਿੰਗ ਆਈ ਡੋਂਟ ਨੋ ਪਹਿਲਾਂ ਹੀ ਕਰ ਰਿਹਾ ਸੀਗਾ ਜਾਂ ਉਦੋਂ ਹੀ ਸਟਾਰਟ ਕੀਤੀ ਹੈ ਮੈਨੂੰ ਇਹ ਨਹੀਂ ਪਤਾ ਹੈਗਾ ਹੈ ਨਾ, ਤਾਂ ਫਿਰ ਮੇਰੇ ਸ਼ੀਸ਼ੇ 'ਤੇ ਗੱਡੀ ਦੇ 'ਤੇ ਲੱਗੀ ਆ ਡਰਾਈਵਰ ਵਾਲੀ ਸਾਈਡ 'ਤੇ ਜਿੱਧਰ ਮੈਂ ਬੈਠੀ ਸੀਗੀ, ਅਤੇ ਫਿਰ ਉਹ ਸਾਰਾ ਜਿਹੜਾ ਸ਼ੀਸ਼ਾ ਸੀਗਾ ਉਹ ਟੁੱਟ ਕੇ ਸਾਰਾ ਮੇਰੇ ਜਿੱਦਾਂ ਫੇਸ 'ਤੇ ਸਾਰੇ ਹਾਂਜੀ ਮੇਰੀਆਂ ਅੱਖਾਂ ਦੇ ਵਿੱਚ ਵੀ ਪੈ ਗਿਆ ਸੀਗਾ ਅਤੇ ਬਲੀਡਿੰਗ ਜਿਹੜੀ ਸਟਾਰਟ ਹੋ ਗਈ ਸੀਗੀ। ਤਾਂ ਫਿਰ ਹੁਣ ਫਿਰ ਵੀ ਉਹ ਕੰਟੀਨਿਊ ਕਰੀ ਆ ਰਿਹਾ ਸੀਗਾ ਸ਼ੂਟਿੰਗ, ਅਤੇ ਉਹ ਫਿਰ ਮੇਰੀ ਉਹਨਾਂ 'ਚੋਂ ਇੱਕ ਮੇਰੇ ਇੱਥੇ ਸ਼ੋਲਡਰ 'ਤੇ ਲੱਗੀ ਆ ਹਾਂਜੀ, ਤਾਂ ਉਹ ਹਲੇ ਵੀ ਬੁਲਟ ਵਿੱਚ ਹੀ ਆ ਹਾਂਜੀ। ਅਤੇ ਫਿਰ ਉਹਨੇ ਉਦੋਂ ਤਾਂ ਇੱਕ ਵਾਰੀ ਜਦੋਂ ਮੇਰੇ ਬਲੱਡ ਹਲੇ ਆ ਰਿਹਾ ਸੀਗਾ ਤਾਂ ਮੈਨੂੰ ਉਦੋਂ ਇੱਕ ਵਾਰੀ ਤਾਂ ਇੱਦਾਂ ਹੀ ਲੱਗਿਆ ਕਿ ਇਟਸ ਐਂਡ ਆਫ ਦਾ ਲਾਈਫ, ਅਤੇ ਪਰ ਫਿਰ ਵੀ ਆਈ ਡੋਂਟ ਨੋ ਮੇਰਾ ਮਾਇੰਡ ਹਲੇ ਵੀ ਵਰਕ, ਉਦੋਂ ਮੈਂ ਕਿਹਾ ਕਿ ਨਹੀਂ ਮੈਂ ਹਲੇ ਵੀ ਸੈਂਸ ਦੇ ਵਿੱਚ ਹੈਗੀ ਹਾਂ ਹੈ ਨਾ। ਤਾਂ ਫਿਰ ਮੈਂ ਉੱਥੋਂ ਮੈਂ ਕਿਉਂਕਿ ਗੱਡੀ ਪਾਰਕ ਨਹੀਂ ਕੀਤੀ ਸੀਗੀ ਤਾਂ ਮੈਂ ਬ੍ਰੇਕ ਤੋਂ ਜਿਹੜਾ ਪੈਰ ਚੱਕ ਦਿੱਤਾ ਅਤੇ ਮੈਂ ਰੇਸ ਦੇ ਦਿੱਤੀ ਗੱਡੀ ਨੂੰ, ਬਟ ਫਿਰ ਵੀ ਮੈਂ ਉਹ ਜਿਹੜਾ ਫਿਰ ਵੀ ਮੈਂ ਚੁੱਕੀ ਰਹੀ ਇੱਦਾਂ, ਬਟ ਫਿਰ ਵੀ ਮੈਂ ਉੱਦਾਂ ਹੀ ਗੱਡੀ ਉੱਥੋਂ ਮੂਵ ਕਰ ਦਿੱਤੀ ਕਿਉਂਕਿ ਉਹ ਮੇਰੇ ਬਹੁਤ ਨੇੜੇ ਸੀਗਾ। ਤਾਂ ਮੈਨੂੰ ਇਹ ਸੀਗਾ ਕਿ ਮੈਨੂੰ ਇਹ ਦਿਮਾਗ 'ਚ ਆਇਆ ਕਿ ਅਗਰ ਉਹ ਮੇਰੇ ਨੇੜੇ ਆ ਗਿਆ ਤਾਂ ਉਹਨੇ ਮੈਨੂੰ ਸ਼ੂਟ ਹੈੱਡ 'ਚ ਜਾਂ ਕਿਤੇ ਵੀ ਕਰ ਦੇਣਾ ਹੈ ਨਾ। ਤਾਂ ਮੈਂ ਉੱਥੋਂ ਮੂਵ ਹੋ ਗਈ, ਮੈਂ ਉੱਥੋਂ ਗੱਡੀ ਰੇਸ ਦੇ ਬ੍ਰੇਕ ਰੇਸ ਦੇ ਦਿੱਤੀ ਗੱਡੀ ਨੂੰ। ਤਾਂ ਫਿਰ ਉੱਦਾਂ ਉਦੋਂ ਬਾਅਦ ਮੈਂ ਉੱਥੋਂ ਸਮਹਾਓ ਮੈਂ ਪਾਰਕਿੰਗ ਲੋਟ ਦੇ ਵਿੱਚੋਂ ਬਾਹਰ ਆ ਗਈ। ਤਾਂ ਫਿਰ ਮੈਂ ਉੱਥੇ ਗੈਸ ਸਟੇਸ਼ਨ ਸੀਗਾ ਸਾਹਮਣੇ, ਤਾਂ ਮੈਂ ਉੱਥੇ ਆ ਗਈ ਅਤੇ ਗੈਸ ਸਟੇਸ਼ਨ ਦੇ ਉੱਪਰ ਮੇਰੇ ਕੋਵਰਕਰਸ ਸੀਗੇ, ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਇਮੀਜੀਏਟਲੀ ਕਿਉਂਕਿ ਮੇਰੇ ਬਲੱਡ ਆਈ ਜਾਂਦਾ ਸੀਗਾ ਸਾਰਾ ਕਿ ਮੈਨੂੰ ਹੈਲਪ ਚਾਹੀਦੀ ਆ। ਬਟ ਮੀਨਵਾਈਲ ਮੈਂ ਆਲਰੇਡੀ 911 ਨੂੰ ਵੀ ਕਾਲ ਕਰ ਦਿੱਤਾ ਸੀਗਾ ਅਤੇ ਉਹਨਾਂ ਦਾ ਮੈਸੇਜ ਆ ਰਿਹਾ ਸੀ ਕਿ ਕਰੂ ਆਲਰੇਡੀ ਡਿਸਪੈਚ ਹੋ ਚੁੱਕਿਆ ਹੈ ਨਾ। ਅਤੇ ਫਿਰ ਮੇਰੇ ਇੱਕ ਮੈਨੇਜਰਸ ਉੱਥੇ ਲਾਈਟਾਂ 'ਤੇ ਹੀ ਖੜਿਆ ਸੀਗਾ, ਤਾਂ ਫਿਰ ਉਹਨੇ ਮੈਨੂੰ ਫਟਾਫਟ ਆਪਣੀ ਗੱਡੀ 'ਚ ਬਿਠਾਇਆ ਅਤੇ ਦੈਨ ਹੀ ਟੁੱਕ ਮੀ ਟੁ ਫਿਰ ਉਹ ਮੈਨੂੰ ਹੋਸਪਿਟਲ ਲੈ ਗਿਆ। ਅਤੇ ਤੁਸੀਂ ਉੱਥੇ ਕੰਮ ਕਰਦੇ ਹੋ ਜਾਂ ਉਹਦੇ ਮੰਮੀ ਨੂੰ ਚੁੱਕਣ ਗਏ ਸੀ? ਨਹੀਂ ਐਕਚੁਲੀ ਮੈਂ ਵੀ ਉੱਥੇ ਕੰਮ ਕਰਦੀ ਹਾਂ, ਬਟ ਮੈਂ ਮੋਰਨਿੰਗ ਸ਼ਿਫਟ ਦੇ ਵਿੱਚ ਕੰਮ ਕਰਦੀ ਹਾਂ ਉਸ ਦਿਨ। ਉਹ ਮੰਮਾ ਪਾਰਟ ਟਾਈਮ ਕਰਦੇ ਕਰਕੇ ਤਾਂ ਮੈਂ ਉਸ ਦਿਨ ਤਾਂ ਮੰਮੀ ਨੂੰ ਰਾਤ ਨੂੰ ਪਿੱਕ ਹੀ ਕਰਨ ਗਈ ਸੀ 11 ਵਜੇ। ਜੀ ਇਹ ਸਨ ਸੰਦੀਪ ਕੌਰ ਜੀ, ਜਿਨ੍ਹਾਂ ਨੂੰ ਮੈਂ ਤੁਹਾਨੂੰ ਕਹੂੰਗਾ ਤੁਸੀਂ ਬਹੁਤ ਹੀ ਕੋਈ ਚੰਗਾ ਕੰਮ ਜਾਂ ਤੁਹਾਡੇ ਮਾਂ ਪਿਓ ਨੇ ਜਾਂ ਫੈਮਿਲੀ ਕੋਈ ਚੰਗਾ ਕੰਮ ਕੀਤਾ ਜਿਹੜੇ ਏਡੇ ਵੱਡੇ ਖਿਲਾਉਣੇ ਤੋਂ ਬਚ ਕੇ ਆ ਗਏ, ਕੀ ਕਹੋਗੇ ਇਹਦੇ ਬਾਰੇ? ਹਾਂਜੀ ਆਈ ਥਿੰਕ ਸੋ, ਕਿਉਂਕਿ ਜਿਹੜੇ ਹਿਸਾਬ ਨਾਲ ਸਾਰੇ ਜਣੇ ਗੱਡੀ ਦੇਖ ਰਹੇ ਆ ਮੇਰੀ, ਅਤੇ 8 ਤੋਂ 10 ਬੁਲਟ ਆਈ ਥਿੰਕ ਲੱਗੀਆਂ ਹੋਈਆਂ ਵਾ, ਅਤੇ ਜਿਹੜਾ ਡਰਾਈਵਰ ਵਾਲਾ ਸ਼ੀਸ਼ਾ ਉਹ ਵੀ ਸਾਰਾ ਟੁੱਟਿਆ ਹੋਇਆ, ਅਤੇ ਜਿਹੜਾ ਇੱਧਰਲੇ ਦੂਸਰੀ ਸਾਈਡ ਵਾਲਾ ਸ਼ੀਸ਼ਾ ਉਹ ਵੀ ਪੂਰਾ ਬ੍ਰੋਕ ਹੋਇਆ ਹੋਇਆ, ਅਤੇ ਉੱਦਾਂ ਗੱਡੀ ਦੇ ਉੱਪਰ ਵੀ ਕਾਫੀ ਬੁਲਟਸ ਦੇ ਨਿਸ਼ਾਨ ਹੈਗੇ ਨੇ ਹਜੇ ਵੀ। ਅਤੇ ਤਾਂ ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ ਮੈਂ ਬਚ ਕੇ ਆਉਂਗੀ, ਬਟ ਆਈ ਐਮ ਹੇਅਰ। ਜੀ ਇਹ ਮੈਂ ਕਹਿ ਸਕਦਾ ਕਿ ਕੁਦਰਤ ਦਾ ਕ੍ਰਿਸ਼ਮਾ ਹੈ, ਜੋ 8-10 ਬੁਲਟ ਚੱਲਣ ਦੇ ਬਾਵਜੂਦ ਵੀ ਇਹ ਸਾਡੇ ਕੋਲ ਬੈਠੇ ਨੇ। ਬਹੁਤ ਹੀ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ, ਲੇਕਿਨ ਦੂਸਰੇ ਪਾਸੇ ਬਹੁਤ ਹੀ ਗਮੀ ਹੋਈ ਜਿਹਨਾਂ ਦੇ ਪਰਿਵਾਰ ਦੇ ਜੀ ਚਲੇ ਗਏ। ਆਪਾਂ ਇਸ ਗੱਲਬਾਤ ਨੂੰ ਇੱਥੇ ਹੀ ਖਤਮ ਕਰਦੇ, ਵਾਪਸ ਆਵਾਂਗੇ ਇਹਨਾਂ ਕੋਲ ਕਿ ਇਹਨਾਂ ਦੀ ਸਿਹਤ ਕਿੱਦਾਂ ਆ, ਆ ਕੇ ਫਿਰ ਫਾਲੋਅਪ ਜ਼ਰੂਰ ਕਰਾਂਗੇ। ਧੰਨਵਾਦ ਤੁਹਾਡਾ ਜੀ। ਇਹ ਸਨ ਜੀ ਸੰਦੀਪ ਕੌਰ ਜੀ, ਜਿਨ੍ਹਾਂ ਨੇ ਉੱਥੇ ਅੱਖੀਂ ਦੇਖਿਆ ਹਾਲ ਜਿਹੜਾ ਸੀ ਉਹ ਸਾਨੂੰ ਦੱਸਿਆ। ਇਹ ਇਹਨਾਂ ਨੂੰ ਲੈ ਕੇ ਆਉਣ ਦਾ ਇਹੀ ਮਕਸਦ ਸੀ ਕਿ ਨੰਬਰ 1 ਤਾਂ ਕਿ ਜੋ ਉੱਥੇ ਹਾਦਸਾ ਵਾਤਿਆ ਸਾਨੂੰ ਅਸਲੀਅਤ ਪਤਾ ਲੱਗੇ, ਔਰ ਦੂਸਰਾ ਕਿ ਜਦੋਂ ਕਿਸਮਤ ਚੰਗੀ ਹੋਵੇ, ਬੰਦਾ ਕਹਿੰਦਾ ਕਿ ਤੁਸੀਂ ਸੁਣਿਆ ਹੋਣਾ ਕਿ ਕਿਸਮਤ ਚੰਗੀ ਹੋਵੇ ਤਾਂ ਜਿੱਥੋਂ ਮਰਜ਼ੀ ਵੱਜਿਆ, ਕੋਠੇ ਤੋਂ ਵੀ ਡੈ ਕੇ ਵੱਜ ਜਾਂਦੇ ਆ। ਇਹ ਤਾਂ ਉਦੋਂ ਵੀ ਵੱਡੀ ਘਟਨਾ ਸੀ ਕਿ 10-12 ਗੋਲੀਆਂ ਚੱਲਣ ਦੇ ਬਾਵਜੂਦ ਵੀ ਇਹਨਾਂ ਨੇ ਮਹਾਰਾਜ ਨੇ ਇਹਨਾਂ ਨੂੰ ਬਚਾ ਲਿਆ, ਬਹੁਤ ਹੀ ਵਧੀਆ ਗੱਲ ਸੀ। ਅਤੇ ਇਸੇ ਤਰ੍ਹਾਂ ਆਪਣੇ ਨਾਲ ਜਿਹੜੇ ਮੀਡੀਆ 'ਚ ਕਾਫੀ ਸਰਗਰਮ ਰਹਿੰਦੇ ਨੇ, ਗੁਰਿੰਦਰ ਸਿੰਘ ਜੀ ਖਾਲਸਾ ਜੋ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਵਿਚਾਰ ਵੀ ਇਸ 'ਤੇ ਦੇਵਾਂਗੇ। ਗੁਰਿੰਦਰ ਸਿੰਘ ਜੀ ਤੁਹਾਡਾ ਨਿੱਘਾ ਸਵਾਗਤ ਹੈ ਜੀ। ਹੈਲੋ ਜੀ, ਵਾਹ ਖਾਲਸਾ ਜੀ ਕੀ ਫਤਿਹ ਜੀ। ਠੀਕ ਹੈ ਗੁਰਿੰਦਰ ਸਿੰਘ ਜੀ, ਫੋਨ ਵਿੱਚ ਘੱਟ ਵੀ ਜੀ ਹੋਇਆ ਕਰੋ। ਨਹੀਂ ਕੋਈ ਮੈਸੇਜ, ਤੁਹਾਨੂੰ ਪਤਾ ਹੀ ਆ ਥੋੜਾ ਜਿਹੜੀ ਆ ਟ੍ਰੈਜਡੀ ਹੋਈ, ਕਾਫੀ ਮੈਸੇਜ ਆ ਰਹੇ ਨੇ ਨਾ। ਜੀ ਜੀ ਜੀ, ਮੀਡੀਆ ਦੇ ਵਿੱਚ ਕਾਫੀ ਤੁਸੀਂ ਵੀ ਸਰਗਰਮ ਰਹਿੰਦੇ ਨੇ। ਇਹ ਆਪਾਂ ਹੁਣੇ ਤੁਸੀਂ ਵੀ ਸੁਣਿਆ ਹੋਣਾ, ਕੁੜੀ ਸੰਦੀਪ ਕੌਰ ਨੂੰ ਲੈ ਕੇ ਆਉਂਦਾ ਸੀ ਮੀਡੀਆ ਦੇ ਵਿੱਚ, ਤੁਸੀਂ ਵੀ ਵੀਕਐਂਡ ਤੇ, ਤੁਹਾਨੂੰ ਪਤਾ ਕੰਮ ਬਹੁਤ ਬੜੀ ਮੰਦਭਾਗੀ ਘਟਨਾ ਸੀ, ਤੁਸੀਂ ਤੁਹਾਨੂੰ ਕੀ ਮਹਿਸੂਸ ਹੋਇਆ ਇੱਥੇ ਜਾਂ ਕੀ ਸੁਣਿਆ? ਜਿਹੜਾ ਮੈਨੂੰ ਪਤਾ ਲੱਗਾ ਕਿ ਮੀਡੀਆ ਵਾਲੇ ਮੀਡੀਆ ਤੋਂ ਗਲਤ ਦਿਖਾ ਰਹੇ ਨੇ ਜਾਂ FBI ਨੇ ਉੱਥੇ ਕਾਫੀ ਬੰਦੇ ਲਕੋਲੇ? ਨਹੀਂ ਨਹੀਂ ਨਹੀਂ, ਉਹ ਤਾਂ ਆਪਾਂ ਨੂੰ ਦੋਜ਼ ਆਰ ਵੈਰੀ ਰਬਿਸ਼ ਥਿੰਗਸ, ਆਪਾਂ ਨੂੰ ਇਹਦੀ ਤੇ ਗੱਲ ਸਗੋਂ ਕਰਨੀ ਵੀ ਨਹੀਂ ਚਾਹੀਦੀ ਐਵੇਂ ਦੇ। ਦੇਖੋ ਉਹਦੇ ਨਾਲ ਕੀ ਹੁੰਦਾ ਕਿ ਜਦੋਂ ਸਾਡੀ ਆਪਣੀ ਕਮਿਊਨਿਟੀ ਐਵੇਂ ਦੀਆਂ ਗੱਲਾਂ ਕਰਦੀ ਹੈ ਉਹਦੇ ਨਾਲ ਸਾਡੀ ਕ੍ਰੈਡੀਬਿਲਟੀ ਖਤਮ ਹੋ ਜਾਂਦੀ ਹੈ। ਪਰ ਸਾਨੂੰ ਗੱਲ ਕਰਨੀ ਚਾਹੀਦੀ ਹੈ ਕਿ
ਇਹ ਜਿਹੜੇ ਇਹ ਇਹ ਐਵੇਂ ਦੇ ਹਾਦਸੇ ਜਿਹੜੇ ਨੇ ਕਿਉਂ ਹੋਏ ਜਾਂ ਕਿਵੇਂ ਇਹਨਾਂ ਨੂੰ ਅੱਗੋਂ ਰੋਕਿਆ ਜਾ ਸਕਦਾ ਹੈ, ਆਪਣੀ ਕਮਿਊਨਿਟੀ ਇਹਦੇ ਵਿੱਚ ਕਿਵੇਂ ਪ੍ਰੋਡਕਟਿਵ ਰੋਲ ਅਦਾ ਕਰ ਸਕਦੀ ਹੈ। ਦੇਖੋ ਇਹ ਤਾਂ ਬੜਾ ਅਨਫਾਰਚੁਨੇਟ ਹੈ ਕਿ ਇਸ ਮੁਲਕ ਦੇ ਵਿੱਚ ਇੰਨਾ ਚੰਗਾ ਮੁਲਕ ਹੋਣ ਦੇ ਬਾਵਜੂਦ ਇੱਥੇ ਮੁਲਕ ਦੇ ਜਿਹੜੇ ਇਲੈਕਟਿਡ ਆਫੀਸ਼ਲਸ ਨੇ ਉਹ ਇਸ ਚੀਜ਼ 'ਤੇ ਠੱਲ ਨਹੀਂ ਪਾ ਸਕੇ। ਕਮ ਸੇ ਕਮ 3 ਦਹਾਕੇ ਤਾਂ ਸਾਨੂੰ ਹੀ ਹੋ ਗਏ ਨੇ ਇੱਥੇ, ਔਰ ਇਹਨਾਂ ਦੇ ਵਿੱਚ ਜਿਹੜੀਆਂ ਐਵੇਂ ਦੀਆਂ ਚੀਜ਼ਾਂ ਨੇ ਘਟਨਾਵਾਂ ਨੇ ਵਧੀਆ ਹੀ ਨੇ। ਅਸੀਂ ਚਾਹੁੰਦੇ ਹਾਂ ਕਿ ਐਵੇਂ ਦਾ ਜਿਹੜੇ ਅਸੀਂ ਇੱਕ ਤਾਂ ਵਿਜੀਲੈਂਟ ਹੋਈਏ, ਇੱਕ ਜਿੱਥੇ ਵੀ ਅਸੀਂ ਕੰਮ ਕਰਦੇ ਹਾਂ ਜੇ ਸਾਨੂੰ ਲੱਗਦਾ ਕਿ ਉੱਥੇ ਕਿਸੇ ਤਰ੍ਹਾਂ ਦੀ ਪ੍ਰੋਟੈਕਸ਼ਨ ਦੀ ਜ਼ਰੂਰਤ ਹੈ, ਸਾਨੂੰ ਅੱਗੇ ਆਉਣਾ ਚਾਹੀਦਾ, ਸਾਨੂੰ ਚੁੱਪ ਨਹੀਂ ਰਹਿਣਾ ਚਾਹੀਦਾ। ਔਰ ਜੇ ਕਿਤੇ ਆਪਣੇ ਭੈਣ ਭਰਾ ਕੋਈ ਐਲਡਰਲੀ ਉੱਥੇ ਕੰਮ ਕਰ ਰਹੇ ਨੇ, ਜੇ ਉਹਨਾਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ ਜਾਂ ਕਿਵੇਂ ਗੱਲਬਾਤ ਕਰਨੀ ਹੈ, ਸਾਡੀ ਜਿਹੜੀ ਇਹ ਕਮਿਊਨਿਟੀ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਨੂੰ ਖਾਸ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਪੁੱਛੀਏ ਕਿ ਜਿੱਥੇ ਤੁਸੀਂ ਕੰਮ ਕਰ ਰਹੇ ਹੋ, ਜਿਹੜੇ ਜੀ ਥਾਂ 'ਤੇ ਕੰਮ ਕਰ ਰਹੇ ਹੋ, ਉੱਥੇ ਕੋਈ ਸੇਫਟੀ ਦਾ ਕੰਸਰਨ ਹੈ? ਜੇ ਤੁਹਾਨੂੰ ਸੇਫਟੀ ਲੱਗਦਾ ਨਹੀਂ ਹੈਗੀ ਔਰ ਤੁਹਾਡੀ ਗੱਲ ਨਹੀਂ ਸੁਣੀ ਜਾ ਰਹੀ, ਤਾਂ ਕਿ ਅਸੀਂ ਉਹਦੇ ਵਿੱਚ ਉਹਨਾਂ ਦੀ ਹੈਲਪ ਕਰੀਏ। ਜਿਸ ਤਰ੍ਹਾਂ ਕਿ ਹੁਣ ਪਤਾ ਲੱਗ ਰਿਹਾ ਕਿ ਜਿਹੜੇ ਅੱਜ ਹੀ ਕੱਲ੍ਹ ਦੀ ਨਿਊਜ਼ ਸੀਗੀ ਸ਼ਾਮ ਦੀ ਆਪਣੇ ਲੋਕਲ ਟੈਲੀਵਿਜ਼ਨ ਦੇ ਉੱਤੇ, ਕਿ ਉੱਥੋਂ ਦੇ ਜਿਹੜੇ ਹੋਰ ਇੰਪਲਾਈਜ਼ ਨੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਬਾਰ ਬਾਰ ਰਿਕੁਐਸਟ ਕੀਤੀ ਵੀ ਇੱਥੇ ਸੇਫਟੀ ਚਾਹੀਦੀ ਹੈ, ਇੱਥੇ ਸਿਕਿਉਰਿਟੀ ਚਾਹੀਦੀ ਹੈ, ਇੱਥੇ ਤੁਹਾਨੂੰ ਜਿਹੜਾ ਮਤਲਬ ਕਿ ਜਿਹੜਾ ਵੈਪਨ ਦੇ ਨਾਲ ਜਿਹੜੀ ਇਹ ਸਿਕਿਉਰਿਟੀ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਐਵੇਂ ਦਾ ਅਨਸਰ ਨਾ ਆ ਸਕੇ। ਉਹਨਾਂ ਨੇ ਬਾਰ ਬਾਰ ਕਿਹਾ ਸੀਗਾ ਲੇਕਿਨ ਉਹਨਾਂ ਦੇ ਬਾਵਜੂਦ ਵੀ ਉਹਨਾਂ ਨੇ ਇਗਨੋਰ ਕੀਤਾ। ਅਸੀਂ ਚਾਹੁੰਦੇ ਹਾਂ ਕਿ ਦੂਸਰਾ ਇਹ ਹੈਗਾ ਕਿ ਜਿਹੜਾ ਇੱਥੇ ਜਿਹੜਾ ਮੁੰਡੇ ਨੇ ਜਿਹਨੇ ਆ ਕੇ ਗੋਲੀ ਚਲਾਈ ਹੈ, ਉਹਦੇ ਬਾਰੇ ਇਹਨਾਂ ਨੂੰ ਪਤਾ ਸੀਗਾ ਫੈਡੈਕਸ ਨੂੰ, ਉਹਨਾਂ ਨੇ ਜੇ ਉਹਨੂੰ ਇਹ ਪਤਾ ਸੀਗਾ ਕਿ ਇਹ ਐਵੇਂ ਦਾ ਬੰਦਾ ਜਿਹੜਾ ਐਵੇਂ ਦਾ ਸ਼ਖਸ ਜਿਹੜਾ ਉਹ ਕਿਸੇ ਹੋਰ ਦੀ ਜਾਨ ਲੈ ਸਕਦਾ ਹੈ, ਔਰ ਆਲਰੇਡੀ FBI ਨੂੰ ਵੀ ਇਹਦੇ ਬਾਰੇ ਪਤਾ ਸੀ, ਉਹਦੇ ਬਾਵਜੂਦ ਜਿਹੜਾ ਫੈਡੈਕਸ ਨੇ ਸਿਕਿਉਰਿਟੀ ਕਿਉਂ ਨਹੀਂ ਪ੍ਰੋਵਾਈਡ ਕੀਤੀ ਆਪਣੀ ਇੰਪਲੋਈ ਦੀ ਸੇਫਟੀ ਵਾਸਤੇ? ਥਰਡ, ਸਾਨੂੰ ਇੱਥੇ ਇਹ ਪੁੱਛਣ ਦੀ ਲੋੜ ਹੈ ਫੈਡੈਕਸ ਨੂੰ, ਇਹ ਅਥੋਰਟੀਜ਼ ਨੂੰ, ਵੀ ਜੇ ਤੁਹਾਨੂੰ ਪਤਾ ਸੀਗਾ ਕਿ ਇੱਥੇ ਮੈਜੋਰਟੀ 80-90% ਜਿਹੜੇ ਨੇ ਸਿੱਖ ਇੱਥੇ ਕੰਮ ਕਰ ਰਹੇ ਨੇ, ਅਤੇ ਸਾਡੀ ਜਿਹੜੀ ਕਮਿਊਨਿਟੀ ਹੈ ਵੀ ਆਰ ਦੀ ਮੋਸਟ ਵਲਨਰੇਬਲ ਕਮਿਊਨਿਟੀ ਫਾਰ ਹੇਟ ਜਾਂ ਬੁਲਿੰਗ ਜਾਂ ਕੋਈ ਐਵੇਂ ਦੀ ਚੀਜ਼ਾਂ 'ਚ, ਤਾਂ ਕਿ ਉਹਨਾਂ ਨੂੰ ਜੇ ਉਹਨਾਂ ਨੂੰ ਸੀਗਾ ਵੀ ਮੈਜੋਰਟੀ ਆਫ ਪੀਪਲ ਆਰ ਸਿੱਖਸ, ਤਾਂ ਕਿ ਉਹਨਾਂ ਨੂੰ ਉਹਦੇ ਵਾਸਤੇ ਵੀ ਸਿਕਿਉਰਿਟੀ ਰੱਖਣੀ ਜ਼ਰੂਰਤ ਸੀਗੀ। ਤੋ ਐਵੇਂ ਦੇ ਜਿਹੜੇ ਕੁਐਸਚਨ ਨੇ, ਤਾਂ ਕਿ ਅਸੀਂ ਸਾਨੂੰ ਇੰਨੀਆਂ ਚੀਜ਼ਾਂ ਤੋਂ ਇੱਕ ਤਾਂ ਅਸੀਂ ਇੱਕ ਟਾਸਕ ਫੋਰਸ ਬਣਾਈਏ, ਇੱਕ ਐਸੀ ਕਾਰਵਾਈ ਕਰੀਏ ਤਾਂ ਕਿ ਇਹਦੇ ਉੱਤੇ ਸਾਰੇ ਪਹਿਲੂਆਂ ਨੂੰ ਦੇਖ ਸਕੀਏ। ਦੂਸਰਾ ਅਸੀਂ ਇਹ ਕਰ ਸਕੀਏ ਕਿ ਅੱਗੇ ਹੋਰ ਜਿੰਨੇ ਵੀ ਹੋਰ ਐਵੇਂ ਦੇ ਜਿਹੜੀਆਂ ਫੈਸਿਲਿਟੀਜ਼ ਨੇ, ਨਾ ਕੇਵਲ ਸਾਡੇ ਮਤਲਬ ਸਿੱਖ ਭਾਈਚਾਰੇ ਵਾਸਤੇ ਬਲਕਿ ਕੋਈ ਜਿਹੜੇ ਲੋਕ ਉੱਥੇ ਕੰਮ ਕਰ ਰਹੇ ਨੇ, ਸਾਡੀਆਂ ਕੋਈ ਰਿਕਮੈਂਡੇਸ਼ਨ ਹੋਣੀ ਚਾਹੀਦੀਆਂ ਨੇ, ਸਾਨੂੰ ਅਕਾਊਂਟੇਬਿਲਿਟੀ ਅਸੀਂ ਮੰਗਣੀ ਚਾਹੀਦੀ ਹੈ ਜਿਹੜੀਆਂ ਇਹ ਕੰਪਨੀਆਂ ਨੇ, ਗਵਰਨਮੈਂਟ ਹੈ, ਲੋਕਲ, ਸਟੇਟ, ਫੈਡਰਲ ਲੈਵਲ 'ਤੇ, ਤਾਂ ਕਿ ਅੱਗੋਂ ਇਹਨਾਂ ਚੀਜ਼ਾਂ ਨੂੰ ਅਸੀਂ ਅਵੋਇਡ ਕਰ ਸਕੀਏ, ਇਹਨਾਂ ਰੋਕ ਸਕੀਏ, ਪ੍ਰੋਟੈਕਟ ਕਰ ਸਕੀਏ। ਇਹ ਗੱਲ ਹੈ, ਕਿਉਂਕਿ ਬੜੇ ਦੁੱਖ ਦੀ ਗੱਲ ਹੈ ਕਿ ਅਸੀਂ ਸੋਚਦੇ ਸੀ ਕਿ ਸਾਡੇ ਜਿਹੜੇ ਕਮਿਊਨਿਟੀ ਦੇ ਭਰਾਵਾਂ ਦੇ ਜਿਹੜੇ ਗੈਸ ਸਟੇਸ਼ਨ ਨੇ ਖੋਰੇ, ਉਹਦੇ 'ਤੇ ਜ਼ਿਆਦਾ ਖਤਰਾ ਹੈ, ਪਰ ਇਹ ਜਿਹੜੀਆਂ ਚੀਜ਼ਾਂ ਸੇਫ ਨੇ, ਪਰ ਦੇਖ ਲਓ ਤੁਹਾਡੇ ਸਾਹਮਣੇ ਹੀ ਇਹ 'ਤੇ ਸਗੋਂ ਮਤਲਬ ਕਿ ਕਿੰਨੀ ਜ਼ਿਆਦਾ ਵੱਡੇ ਲੈਵਲ 'ਤੇ ਸ਼ੂਟਿੰਗ ਹੋ ਜਾਂਦੀ ਹੈ। ਤੋ ਇਹਨਾਂ ਚੀਜ਼ਾਂ ਦਾ ਸਾਨੂੰ ਸੋਚਣ ਦੀ ਇਸ ਟਾਈਮ ਬਹੁਤ ਜ਼ਰੂਰਤ ਹੈ। ਬਾਕੀ ਜਿਹੜੇ ਕਈ ਲੋਕ ਐਵੇਂ ਅਫਵਾਹ ਫੜਾਉਂਦੇ, ਰਬਿਸ਼ ਹੈ ਵੀ ਕਿ ਉੱਥੇ ਬੰਦੇ ਜ਼ਿਆਦਾ ਮਰੇ ਸੀ, ਦੱਸਿਆ ਨਹੀਂ, ਨੋ, ਇਟਸ ਨੌਨਸੈਂਸ। ਸਾਨੂੰ ਤਾਂ ਐਵੇਂ ਦੀ ਚੀਜ਼ਾਂ ਨੂੰ ਤਰਤੀਬ ਨਹੀਂ ਦੇਣੀ ਚਾਹੀਦੀ, ਪਰ ਸਾਨੂੰ ਇਹ ਵਾ ਕਿ ਪ੍ਰੋਡਕਟਿਵਲੀ ਸਾਡੀ ਜਿਹੜੀ ਖਾਸ ਕਰਕੇ ਅਸੀਂ ਟਾਈਟ ਨੈਟ ਕਮਿਊਨਿਟੀ ਹੈਗੇ ਹਾਂ, ਜਿੰਨੇ ਵੀ ਸਾਡੇ ਗੁਰਦੁਆਰਿਆਂ ਦੇ ਵਿੱਚ ਜਿੱਥੇ ਜਿੱਥੇ ਅਸੀਂ ਬੈਠੇ ਹਾਂ, ਜਿਹੜਾ ਵੀ ਸਾਡਾ ਭੈਣ ਭਰਾ ਖਾਸ ਕਰਕੇ ਇਹਨਾਂ ਥਾਵਾਂ 'ਤੇ ਕੰਮ ਕਰ ਰਿਹਾ, ਉਹ ਕਈ ਵਾਰੀ ਉਹਨਾਂ ਨੂੰ ਕਮਿਊਨੀਕੇਸ਼ਨ ਦਾ ਇੰਗਲਿਸ਼ ਕਮਿਊਨੀਕੇਸ਼ਨ ਦਾ ਗੈਪ ਹੁੰਦਾ, ਕਈ ਵਾਰੀ ਉਹ ਡਰਦੇ ਨਹੀਂ ਕੁਛ ਕਹਿੰਦੇ। ਤੋ ਸਾਨੂੰ ਆਪਣੇ ਜਿੰਨੇ ਵੀ ਗੁਰਦੁਆਰੇ ਨੇ, ਹੋਰ ਜਿੰਨੇ ਸਾਡੇ ਐਸੋਸੀਏਸ਼ਨ ਨੇ, ਸਾਨੂੰ ਉਹਦੇ ਉੱਤੇ ਜਿੱਥੇ ਜਿੱਥੇ ਕੋਈ ਵੀ ਕੰਮ ਕਰ ਰਿਹਾ ਉੱਥੇ ਉੱਥੇ ਸਾਨੂੰ ਪਤਾ ਕਰਨਾ ਚਾਹੀਦਾ ਵੀ ਉੱਥੇ ਇਨ ਫਿਊਚਰ ਐਵੇਂ ਦਾ ਚੀਜ਼ ਨਾ ਹੋ ਸਕੇ, ਤਾਂ ਕਿ ਉਹਨਾਂ ਵਾਸਤੇ ਅਸੀਂ ਕੁਐਸਚਨ ਜਿਹੜਾ ਹੈ ਐਵੇਂ ਦੀ ਜਿਹੜੀ ਕਨਵਰਸੇਸ਼ਨ ਸਟਾਰਟ ਕਰ ਸਕੀਏ। ਜੀ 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 ਖਾਲਸਾ ਜੀ, ਇਸੇ ਤਰ੍ਹਾਂ ਹੀ ਤੁਸੀਂ ਜੁੜੇ ਰਹੋ ਸਾਡੇ ਨਾਲ ਜੀ, ਖਾਲਸਾ ਜੀ ਤੋਂ ਹੋਰ ਵੀ ਆਪਾਂ ਇਨਫੋਰਮੇਸ਼ਨ ਪੁੱਛਾਂਗੇ, ਲੇਕਿਨ ਜਿਹੜੀ ਸੂਈ ਆ ਉਹ ਬਹੁਤ ਜਲਦੀ ਭੱਜਦੀ। ਪਿਆ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਦੋ ਇੱਕ ਛੋਟੀ ਜਿਹੀ ਬ੍ਰੇਕ ਜੀ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹਾਂ ਅਤੇ ਆਪਾਂ ਗੱਲ ਕਰਾਂਗੇ ਉਸੀ ਜਿਹੜੀ ਵੱਡੀ ਘਟਨਾ ਘਟੀ ਹੈ ਇੰਡੀਆਨਾਪੋਲਿਸ ਦੇ ਵਿੱਚ। ਉਸ ਦੇ ਵਿੱਚ ਹਰ ਇੱਕ ਪੰਜਾਬੀ ਨੇ ਔਰ ਹਰ ਇੱਕ ਕਮਿਊਨਿਟੀ ਦੇ ਬੰਦੇ ਨੇ ਆਪਣਾ ਯੋਗਦਾਨ ਪਾਇਆ, ਕਿਉਂਕਿ ਉਹ ਪਰਿਵਾਰਾਂ ਨੂੰ ਵੀ ਹੌਸਲਾ ਦੇਣਾ ਜ਼ਰੂਰੀ ਸੀ ਕਿ ਉਹ ਐਸੀ ਘਟਨਾ ਸੀ ਕਿ ਤੁਸੀਂ ਕੰਮ 'ਤੇ ਗਏ ਅਤੇ ਪਤਾ ਨਹੀਂ ਵਾਪਸ ਕਿਉਂ ਨਹੀਂ ਆਏ। ਇਹ ਇੱਕ ਕੁਐਸਚਨ ਮਾਰਕ ਬਣ ਕੇ ਰਹਿ ਗਿਆ ਕਿ ਕੀ ਉਹ ਬੰਦਿਆਂ ਨੂੰ ਪਤਾ ਸੀ ਉਹਨੇ ਨਹੀਂ ਵਾਪਸ ਆਉਣਾ। ਮੈਨੂੰ ਇੱਥੇ ਤੱਕ ਵੀ ਪਤਾ ਲੱਗਿਆ ਕਿ ਇੱਕ ਸਾਡੀ ਭੈਣ ਦੇ ਜਿਹੜੀ ਚੈੱਕ ਸੀ ਉਹ ਵੀ ਹੱਥ ਵਿੱਚ ਸੀਗੀ, ਉਹਨਾਂ ਦੀ ਸ਼ੂਟ ਕਰਨ ਤੋਂ ਬਾਅਦ ਉਹਨਾਂ ਦੀ ਚੈੱਕ ਜਿਹੜੀ ਉਹਨਾਂ ਦੇ ਹੱਥ ਵਿੱਚੋਂ ਮਿਲੀ।
ਇਹ ਅਸੀਂ ਜਿਹੜੀਆਂ ਐਸੀਆਂ ਘਟਨਾ ਨੇ ਅਨਇੰਸਪੈਕਟਡ ਘਟਨਾ ਜਿਹੜੀ ਵਰਤ ਜਾਂਦੀ ਉਹਦੇ ਵਿੱਚ ਬੜਾ ਹੀ ਦੁੱਖ ਹੁੰਦਾ। ਅਤੇ ਇਹਦੇ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਗੱਲ ਕਰਦੇ ਹਾਂ ਆਪਣੇ ਆਲੇ ਦੁਆਲੇ ਪਰਿਵਾਰਾਂ ਦੀ, ਅਤੇ ਇਹਦੇ ਨਾਲ ਸਾਡੇ ਕੱਲ੍ਹ ਆਪਾਂ ਨੂੰ ਮਿਲੇ ਉਹ ਅਮਿਤ ਸ਼ਾਹ ਜਿਹੜੇ ਜਨਰਲ ਕੌਂਸਲ ਨੇ, ਕੌਂਸਲ ਜਨਰਲ ਨੇ ਸ਼ਿਕਾਗੋ ਦੇ, ਉਹ ਆਏ। ਆਪ ਉਹਨਾਂ ਨੇ ਪਰਿਵਾਰਾਂ ਨੂੰ ਸਾਰਿਆਂ ਨੂੰ ਮਿਲਣਾ ਸੀ ਅਤੇ ਆਪਾਂ ਵੀ ਉਹਨਾਂ ਦੇ ਨਾਲ ਗਏ, ਅਤੇ ਉਹਨਾਂ ਦੇ ਨਾਲ ਉਹਨਾਂ ਦੇ ਕੁਲੀਗ ਰਣਜੀਤ ਸਿੰਘ ਜੀ ਉਹ ਵੀ ਆਏ। ਬੜਾ ਵੱਡਾ ਉਪਰਾਲਾ ਹੈ ਇਹ, ਮੈਂ ਮੰਨਦਾ ਕਿ ਉਹ ਆਪਣੀ ਜੌਬ ਤੋਂ ਉੱਪਰ ਉੱਠ ਕੇ ਉਹਨਾਂ ਪਰਿਵਾਰਾਂ ਨੂੰ ਮਿਲਣ ਆਏ। ਇਹ ਇੱਕ ਮੈਂ ਉਹਨਾਂ ਦਾ ਬੜੱਪਣ ਸਮਝੂੰਗਾ, ਜਾਂ ਉਹਨਾਂ ਨੂੰ ਇਹ ਕਹੂੰਗਾ ਕਿ ਉਹਨਾਂ ਦੇ ਅੰਦਰ ਦਾ ਜਿਹੜਾ ਇਨਸਾਨ ਹੈ ਉਹ ਵੀ ਜਾਗਦਾ ਹੈ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਆਉਣਾ ਅਤੇ ਉਹਨਾਂ ਨੂੰ ਆ ਕੇ ਆਪਣਾ ਹੌਸਲਾ ਦੇਣਾ, ਪਰਿਵਾਰਾਂ ਨੂੰ ਕਹਿਣਾ ਕਿ ਆਪਾਂ ਤੁਹਾਡੇ ਨਾਲ ਹਾਂ, ਇਹ ਵੀ ਇੱਕ ਇਨਸਾਨੀਅਤ ਤੌਰ 'ਤੇ ਜੋ ਵਧੀਆ ਇਨਸਾਨ ਹੈ ਉਹੀ ਕਰ ਸਕਦਾ। ਅਤੇ ਆਓ ਆਪਾਂ ਤੁਹਾਨੂੰ ਮਿਲਾਉਂਦੇ ਹਾਂ, ਜਿਹੜੀ ਉਹਨਾਂ ਦੀ ਫੁਟੇਜ ਸੀ ਆਪਣੇ ਕੋਲ, ਜਿਹੜੇ ਉਹ ਆਏ ਉਹ ਪਰਿਵਾਰਾਂ ਨੂੰ ਮਿਲੇ, ਉਹਨਾਂ ਨੇ ਅਮਿਤ ਕੁਮਾਰ ਨੇ ਅਤੇ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਪਰਿਵਾਰ ਨੂੰ ਹੌਸਲਾ ਦਿੱਤਾ। ਆਓ ਆਪਾਂ ਰੂਬਰੂ ਕਰਾਂਗੇ ਤੁਹਾਨੂੰ ਪਰਿਵਾਰ ਨੂੰ। ਡੀਪਲੀ ਸੈਡਨਡ ਬਾਈ ਦ ਲੋਸ ਆਫ ਲਾਈਫ ਐਟ ਦ ਹੋਰੀਫਿਕ ਰਾਦਰ ਸ਼ੋਕਿੰਗ ਸ਼ੂਟਿੰਗ ਇੰਸੀਡੈਂਟ ਐਟ ਇੰਡੀਆਨਾਪੋਲਿਸ ਵੀ ਕਨਵੇ ਆ ਕੰਡੋਲੈਂਸਿਸ ਟੂ ਦ ਫੈਮਲੀਜ਼ ਆਫ ਦੋਜ਼ ਹੂ ਹੈਵ ਲੋਸ ਦ ਲਾਈਫਸ ਐਂਡ we have members of the Indian American Sikh community amongst those who lost their lives, and in this hour of grief our prayers and thoughts are with them. I just wanted to also thank the Indian community here which has mobilized themselves, and I think their support will help in terms of coming to for the family members to come to terms with this grief. The Consulate General of India is here to support efforts. I have personally spoken to the mayor of Indianapolis, who has conveyed support, and he has conveyed to us that the official investigation about the motives and other circumstances of the incident are under investigation, and we should sort of await the outcome of those formal investigation. Meanwhile, the consulate will be working with the community members in Indianapolis, and will be ready to extend whatever support we can in this context. But once again, I would like to just convey that you all are in our prayers and thoughts in this difficult hour, and we are here. Ji, ਇਹ ਸਨ ਅਮਿਤ ਕੁਮਾਰ ਜੀ ਅਤੇ ਉਹਨਾਂ ਦੇ ਕੁਲੀਗ ਰਣਜੀਤ ਸਿੰਘ ਜੀ ਜਿਹੜਾ ਦੇ ਨਾਲ ਬੈਠੇ ਹੋਏ ਸੀ। ਇਹਨਾਂ ਨੇ 4 ਘੰਟੇ ਡਰਾਈਵ ਕਰਕੇ ਆ ਕੇ ਆਪਣਾ ਜੋ ਫੈਮਿਲੀ ਨੂੰ ਹੌਸਲਾ ਦਿੱਤਾ, ਉਹ ਬਹੁਤ ਹੀ ਮਨ ਨੂੰ ਚੰਗਾ ਲੱਗਾ ਕਿ ਸਾਡੇ ਜਿਹੜੇ ਗਵਰਨਮੈਂਟ ਵਿੱਚ ਚੰਗੇ ਬੰਦੇ ਵੀ ਬੈਠੇ ਨੇ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਕਿਉਂਕਿ ਜੇ ਕਹੀਏ ਕਿ ਗਵਰਨਮੈਂਟ ਨੇ ਆਹ ਕਰਤਾ, ਲੇਕਿਨ ਗਵਰਨਮੈਂਟ ਦੇ ਵਿੱਚ ਅਮਿਤ ਕੁਮਾਰ ਵਰਗੇ ਚੰਗੇ ਬੰਦੇ ਵੀ ਬੈਠੇ ਨੇ। ਅਤੇ ਉਹਨਾਂ ਨਾਲ ਰਣਜੀਤ ਸਿੰਘ ਜੀ ਸੀ ਜਿਹਨਾਂ ਨੇ ਸਾਨੂੰ ਅੱਗੇ ਆਉਣ ਵਾਲੇ ਸਮੇਂ ਵਿੱਚ ਕਿਸੇ ਤਰ੍ਹਾਂ ਦੀ ਹੈਲਪ ਹੋਵੇ ਉਹਦੇ ਵੀ ਭਰੋਸਾ ਦਵਾਇਆ ਕਿ ਆਪਾਂ ਕਿਸੇ ਤਰ੍ਹਾਂ ਦੀ ਵੀ ਹੈਲਪ ਹੋਵੇ ਤਾਂ ਆਪਾਂ ਜ਼ਰੂਰ ਜਨਰਲ ਕੌਂਸਲਾਂ ਦੀ ਕੌਂਸਲ ਜਨਰਲ ਉਹਨਾਂ ਦੀ ਜ਼ਰੂਰ ਹੈਲਪ ਕਰੇਗਾ। ਅਤੇ ਹੁਣ ਇਸੇ ਨਾਲ ਇਸੇ ਸਿਲਸਿਲੇ ਦੇ ਵਿੱਚ ਆਪਾਂ ਫਿਰ ਇੱਕ ਵਾਰੀ ਗੁਰਿੰਦਰ ਸਿੰਘ ਖਾਲਸਾ ਜੀ ਨੂੰ ਲੈ ਕੇ ਆਉਂਦੇ ਹਾਂ। ਖਾਲਸਾ ਜੀ, ਫਿਰ ਸਵਾਗਤ ਹੈ ਤੁਹਾਡਾ ਜੀ। ਥੈਂਕ ਯੂ ਜੀ, ਥੈਂਕ ਯੂ। ਦੇਖੋ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਇੱਥੇ ਸਾਨੂੰ ਜਿਹੜਾ ਸਾਡੀ ਕਮਿਊਨਿਟੀ ਦੀ, ਦੇਖੋ ਕਿਉਂਕਿ ਸਾਡੀ ਬੜੀ ਕਮਿਊਨਿਟੀ ਬੜੀ ਫੋਰਗਿਵਿੰਗ ਹੈ, ਅਸੀਂ ਅਸੀਂ ਨਹੀਂ ਚਾਹੁੰਦੇ, ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਨਵੀਂ ਬੜਾ ਸਿੱਖ ਬੰਦਾ ਹੁੰਦਾ ਹੈ, ਜਿਹੜਾ ਬੜਾ ਜਿਹੜਾ ਮੈਂਟਲੀ ਅਪਸੈਟ ਹੁੰਦਾ ਹੈ, ਜਿਹੜਾ ਦੂਜੇ ਦੀ ਇੱਦਾਂ ਮਤਲਬ ਲੈ ਸਕਦਾ ਇੱਦਾਂ ਜਾਨ, ਨਿਹੱਥੇ ਦੀ ਨਿਰਦੋਸ਼ੀਆਂ ਦੀ ਜਾਨ ਲੈਂਦਾ, ਇਹ ਬੜਾ ਬਹੁਤ ਹੀ ਜਿਹੜਾ ਮੈਂਟਲੀ ਅਪਸੈਟ ਕੋਈ ਬੰਦਾ ਹੈਗਾ ਉਹੀ ਐਵੇਂ ਦਾ ਮਾੜੀ ਉਹ ਜਿਹੀ ਹਰਕਤ ਕਰਦਾ। ਤੋ ਸਾਨੂੰ ਤਾਂ ਸਗੋਂ ਉਹੋ ਜਿਹੇ ਬੰਦੇ ਨੂੰ ਮਾਫ਼ ਕਰ ਦੇਣਾ ਚਾਹੀਦਾ, ਪਰ ਇੱਥੇ ਫੁਰਗੇਵ ਉਹਨੂੰ ਕਰਨਾ, ਪਰ ਉਹਦੇ ਨਾਲ ਨਾਲ ਇਹ ਹੈਗਾ ਕਿ ਆਪਾਂ ਇਹ ਨਹੀਂ ਫੋਰਗੈਟ ਕਰਨਾ ਕਿ ਆਪਾਂ ਇਸ ਟ੍ਰੈਜਡੀ ਤੋਂ ਲਰਨ ਕਰਕੇ, ਤਾਂ ਕਿ ਅੱਗੇ ਆਪਣੀ ਕਮਿਊਨਿਟੀ ਉੱਤੇ ਜਾਂ ਹੋਰ ਕਿਸੇ ਕਮਿਊਨਿਟੀ ਦੇ ਉੱਤੇ ਐਵੇਂ ਦੀ ਟ੍ਰੈਜਡੀ ਨਾ ਹੋਏ, ਉੱਥੇ ਕੀ ਪ੍ਰੀਕਿਊਸ਼ਨ ਲੈ ਸਕਦੇ ਹਾਂ, ਕੀ ਅਸੀਂ ਇਹਦੇ ਤੋਂ ਸਿੱਖ ਕੇ ਰਿਕਮੈਂਡੇਸ਼ਨ ਦੇ ਸਕਦੇ ਹਾਂ, ਕੀ ਅਸੀਂ ਜਿਹੜੀਆਂ ਲੋਕਲ ਜਾਂ ਫੈਡਰਲ ਲੈਵਲ ਦੀਆਂ ਜਿੰਨੀਆਂ ਵੀ ਗਵਰਨਮੈਂਟਸ ਨੇ ਜਾਂ ਸਟੇਟ ਲੈਵਲ 'ਤੇ, ਅਸੀਂ ਉਹਨਾਂ ਨੂੰ ਕਿਵੇਂ
ਉਹਦੇ ਉੱਤੇ ਪ੍ਰੈਸ਼ਰ ਪਾ ਸਕਦੇ ਹਾਂ, ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹਾਂ ਵੀ ਐਵੇਂ ਦੇ ਕੋਈ ਕਾਨੂੰਨ ਲੈ ਕੇ ਆਓ। ਜਿਸ ਤਰ੍ਹਾਂ ਕਿ ਆਪਣੇ ਇੰਡੀਆਨਾ ਦੇ ਵਿੱਚ ਜਿਹੜਾ ਕਾਨੂੰਨ ਹੈਗਾ ਬੜਾ ਲਾਊਜੀ ਜਿਹਾ ਹੈਗਾ, ਗਨ ਕੰਟਰੋਲ ਦਾ ਕੋਈ ਕੁਛ ਨਹੀਂ ਹੈਗਾ, ਅੱਗੇ ਨਾਲੋਂ ਸਗੋਂ ਹੋਰ ਲੀਨੀਅੰਟ ਕਰ ਦਿੱਤਾ। ਤਾਂ ਸਾਨੂੰ ਗੌਰਮੈਂਟ ਦੇ ਉੱਤੇ ਦਬਾਅ ਬਣਾਉਣਾ ਪਏਗਾ, ਉਹਨਾਂ ਦੇ ਉੱਤੇ ਸਾਨੂੰ ਅੱਗੇ ਆਉਣਾ। ਇਹ ਨਾ ਸੋਚੋ ਕਿ ਜਿਵੇਂ ਹੁਣ ਦੇਖ ਹੀ ਲਿਆ ਕਿ ਦੂਜਾ ਹਾਦਸਾ ਸੀਗਾ 212 ਦੇ ਵਿੱਚ, ਉਦੋਂ ਉਕਰੀਕ ਦੇ ਉੱਤੇ ਕਿਤੇ ਵੱਡੀ ਮੰਦਭਾਗੀ ਘਟਨਾ ਸੀਗੀ, ਉੱਥੇ ਕਿੰਨੇ ਲਾਈਫ ਸੈਕਰੀਫਾਈਸ ਹੋਈਆਂ, ਇੱਥੇ ਹੁਣ ਹੋਈਆਂ। ਪਰ ਸਾਨੂੰ ਇਹ ਚਾਹੀਦਾ ਕਿ ਜੇ ਕਿਤੇ ਹੋਰ ਵੀ ਹੁੰਦਾ ਹੈ, ਅਸੀਂ ਇਹ ਚੀਜ਼ ਨੂੰ ਇਮਿਊਨ ਨਾ ਹੋਈਏ ਕਿ ਤਾਂ ਅਮੈਰੀਕਨ ਦਾ ਕੋਈ ਕੋਈ ਹੈਗੀ ਹੈ ਪ੍ਰੋਬਲਮ, ਅਮੈਰੀਕਨ ਦੀ ਹੈਗੀ ਹੈ, ਸਾਨੂੰ ਤਾਂ ਆਪਣੇ ਕੰਮ ਕਰਨਾ ਇਹਨੇ ਬੜੇ, ਸਾਨੂੰ ਸਗੋਂ ਅੱਗੇ ਆਉਣਾ ਚਾਹੀਦਾ ਇਹਦੇ ਉੱਤੇ, ਤਾਂ ਕਿ ਸਾਰਿਆਂ ਨਾਲ ਮਿਲ ਕੇ ਹੋਰ ਬਹੁਤ ਜਥੇਬੰਦੀਆਂ ਵੱਡੀਆਂ ਵੱਡੀਆਂ ਔਰਗਨਾਈਜੇਸ਼ਨ ਉੱਤੇ ਕੰਮ ਕਰ ਰਹੀਆਂ ਨੇ, ਉਹਨਾਂ ਦੇ ਨਾਲ ਸਪੋਰਟ ਕਰਕੇ ਤਨ ਮਨ ਧਨ ਦੇ ਨਾਲ ਆਪਾਂ ਅੱਗੇ ਆਈਏ, ਤਾਂ ਕਿ ਆਪਾਂ ਵੀ ਇਹਦੇ ਇਹੋ ਜਿਹੇ ਫਿਊਚਰ 'ਚ ਜਿਹੜੇ ਐਵੇਂ ਦੇ ਕੰਮ ਨਾ ਹੋ ਸਕਣ ਉਹ ਸਟੋਪ ਹੋ ਸਕਣ। ਜੀ ਜੀ ਖਾਲਸਾ ਜੀ, ਮੈਂ ਬਾਕੀ ਮੈਨੂੰ ਪਤਾ ਹੈ ਤੁਸੀਂ ਕਾਫੀ ਸਜਾਉਣ ਰਹੇ ਹੋ ਪੋਲੀਟੀਕਲ ਬਹਿ ਕੇ, ਕੋਈ ਐਸਾ ਕਾਨੂੰਨ ਹੈ ਕਿ ਮੈਂ ਚਾਹੂੰਗਾ ਕਿ ਇਹ ਨਹੀਂ ਕਿ ਇਕੱਲੇ ਫੈਡਐਕਸ 'ਤੇ, ਜਿੱਥੇ ਵੀ ਕੋਈ 10 ਤੋਂ ਵੱਧ ਬੰਦੇ ਕੰਮ ਕਰਦੇ ਨੇ ਉਹਨਾਂ ਨੂੰ ਚਾਹੀਦਾ ਕਿ ਉਹ ਐਸਾ ਕਾਨੂੰਨ ਬਣਾਉਣ ਜਾਂ ਸਿਕਿਉਰਿਟੀ ਹਾਇਰ ਕਰਨ, ਤਾਂ ਕਿ ਕੱਲ੍ਹ ਨੂੰ ਇਹ ਜ਼ਰੂਰੀ ਨਹੀਂ ਕਿ ਸਾਡੇ ਸਿੱਖਾਂ ਨਾਲ ਬੀਤੀ, ਕਿਸੇ ਹੋਰ ਵੀ ਕਮਿਊਨਿਟੀ ਦੇ ਨਾਲ ਐਸੀ ਮੰਦਭਾਗੀ ਘਟਨਾ ਨਾ ਘਟੇ। ਕਈ ਵਾਰੀ ਸੁਣਨ ਵਿੱਚ ਆ ਕੇ ਵਾਲਮਾਰਟ ਦੇ ਵਿੱਚ ਜਾ ਕੇ ਗੋਲੀ ਚਲਾਤੀ ਜਾਂ ਜਿੱਥੇ ਵੱਧ ਬੰਦੇ ਨੇ, ਤਾਂ ਕਿ ਕੋਈ ਵੀ ਜਾਨੀ ਨੁਕਸਾਨ ਨਾ ਹੋ ਸਕੇ। ਅਸੀਂ ਚਾਹੁੰਦੇ ਹਾਂ ਕਿ ਦੇਖੋ ਜਿੰਨੇ ਵੀ ਵੱਡੇ ਵੱਡੇ ਸਟੋਰ ਨੇ, ਖਾਸ ਕਰਕੇ ਜਿੱਥੇ ਪਬਲਿਕ ਡੀਲਿੰਗ ਹੈ ਜਾਂ ਜਿਹੜੇ ਵੀ ਵੇਅਰ ਹਾਊਸਿਸ ਨੇ, ਉੱਥੇ ਐਡੀਕੁਏਟ ਸਿਕਿਉਰਿਟੀ ਹੋਣੀ ਚਾਹੀਦੀ ਹੈ। ਔਰ ਇਹ ਜਿਹੜੀਆਂ ਜਿਹੜੇ ਵਾਲਮਾਰਟ ਨੇ, ਵੱਡੀਆਂ ਵੱਡੀਆਂ ਜਿਹੜੀਆਂ ਹੋਰ ਕੰਪਨੀਆਂ ਨੇ, ਇਹ ਆਪਣਾ ਅਸਲਾ ਤਾਂ ਬੜੀ ਛੇਤੀ ਵੇਚੀ ਜਾਂਦੀਆਂ ਨੇ ਉੱਥੇ, ਪਰ ਉਹਦੇ ਨਾਲ ਨਾਲ ਸੇਫਟੀ ਦੀ ਕੋਈ ਐਡੀ ਵੱਡੀ ਗੱਲ ਨਹੀਂ ਕਰਦੀਆਂ। ਤਾਂ ਜੇ ਅਸੀਂ ਸਾਰੇ ਜਣੇ ਮਿਲ ਕੇ ਹੀ ਭਜਨਸ ਨਹੀਂ ਕਰਾਂਗੇ, ਅੱਗੇ ਨਹੀਂ ਆਵਾਂਗੇ, ਤਾਂ ਫਿਰ ਕੌਣ ਖਲੋਏਗਾ? ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਸਿੱਖ ਕੌਮ ਜਿਹੜੀ ਇਹ ਜਿਹੜੀ ਲੰਗਰ ਲਾਉਣ ਵਾਸਤੇ ਨਹੀਂ, ਅਸੀਂ ਦੂਜਿਆਂ ਵਾਸਤੇ ਹਮੇਸ਼ਾ ਖਲੋਤੇ ਹਾਂ, ਦੂਜਿਆਂ ਵਾਸਤੇ ਸਿਰ ਧੜ ਦੀ ਬਾਜ਼ੀ ਲਾਈਏ। ਇੱਥੋਂ ਦੀ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਵਾਂ ਕਿ ਜਿਹੜੇ ਸੀਗੇ ਭਗਤ ਸਿੰਘ ਥਿੰਦ, ਉਹ ਅਰਲੀ 1910 ਤੇ 15 ਦੇ ਗੇੜ 'ਚ ਅਮਰੀਕਾ 'ਚ ਆਏ ਸਨ, ਔਰ ਉਹਨਾਂ ਨੂੰ ਉਹਨਾਂ ਨੇ ਫਸਟ ਵਰਲਡ ਵਾਰ ਦੇ ਵਿੱਚ ਅਮਰੀਕਾ ਵੱਲੋਂ ਯੂਰਪ 'ਚ ਗਏ, ਉੱਥੇ ਜਾ ਕੇ ਉਹਨਾਂ ਨੇ ਉਸ ਜੰਗ ਦੇ ਵਿੱਚ ਆਪਣਾ ਹਿੱਸਾ ਪਾਇਆ। ਉੱਥੇ ਉੱਥੇ ਬਹੁਤ ਜਿਹੜੀ ਉੱਥੇ ਅਮਰੀਕਨ ਵੱਲੋਂ ਫਸਟ ਵਰਲਡ ਵਾਰ ਦੇ ਵਿੱਚ ਉਹ ਲੜੇ। ਉਸ ਟਾਈਮ ਉਹਨਾਂ ਨੇ ਅਮੈਰੀਕਨਸ ਨੇ ਵਾਅਦਾ ਕੀਤਾ ਸੀਗਾ ਵੀ ਜਿਹੜੇ ਬੰਦੇ ਸਿਟੀਜਨ ਨਹੀਂ ਹੈਗੇ ਔਰ ਵਾਰ ਖਤਮ ਹੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਸਿਟੀਜਨਸ਼ਿਪ ਦੇਵਾਂਗੇ। ਜਦੋਂ ਇੱਥੇ ਵਾਪਸ ਆਏ ਉਹਨਾਂ ਨੇ ਕਿਹਾ ਵੀ ਸਾਨੂੰ ਵੀ ਸਿਟੀਜਨਸ਼ਿਪ ਦਿਓ। ਉਹ ਕਹਿੰਦੇ ਵੀ ਅਸੀਂ ਜਿਹੜੀ ਸਿਟੀਜਨਸ਼ਿਪ ਸਿਰਫ ਗੋਰਿਆਂ ਨੂੰ ਦਿੰਦੇ ਹਾਂ, ਕੋਕੇਜ਼ਨ ਨੂੰ ਦਿੰਦੇ ਹਾਂ, ਜਿਹੜੇ ਵਾਈਟ ਨੇ ਉਹਨਾਂ ਨੂੰ ਸਿਰਫ ਦਿੰਦੇ ਹਾਂ, ਜਿਹੜੇ ਨੋਨ ਵਾਈਟ ਨੇ ਉਹਨਾਂ ਵਾਸਤੇ ਕੋਈ ਪ੍ਰੋਵੀਜ਼ਨ ਨਹੀਂ ਹੈਗਾ ਸਿਟੀਜਨਸ਼ਿਪ ਦਾ। ਤੁਸੀਂ ਮੰਨੋਗੇ ਨਹੀਂ ਕਿ ਉਹ ਇੱਕ ਇਕੱਲੇ ਇਨਸਾਨ ਨੇ, ਭਗਤ ਸਿੰਘ ਥਿੰਦ ਨੇ 1918 ਤੋਂ ਲੈ ਕੇ 1935-37 ਤੱਕ, ਮਤਲਬ ਕਿ ਆਲ ਦਾ ਵੇ ਸੁਪਰੀਮ ਕੋਰਟ 'ਚ ਜਾ ਕੇ ਉਹਨਾਂ ਨੇ ਕੇਸ ਲੜਿਆ ਸਿਟੀਜਨਸ਼ਿਪ ਦੀ ਰਾਈਟਸ ਦਾ। ਉਹਦਾ ਫਾਇਦਾ ਸਿਰਫ ਕਿਸੇ ਸਿੱਖ ਨੂੰ ਨਹੀਂ ਹੋਇਆ ਇਕੱਲੇ ਨੂੰ, ਉਹਦਾ ਫਾਇਦਾ ਜਿੰਨੀਆਂ ਵੀ ਨੋਨ ਵਾਈਟ ਸੀਗੇ, ਜਿੰਨੇ ਵੀ ਪੀਪਲ ਆਫ ਕਲਰ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦਾ ਫਾਇਦਾ ਪਹੁੰਚਿਆ। ਤੋ ਇਸ ਕਰਕੇ ਜੇ ਅੱਜ ਤੋਂ 100 ਸਾਲ ਪਹਿਲਾਂ ਇੱਕ ਇਕੱਲਾ ਸਿੱਖ, 125,000 ਸਿੱਖ ਜਿਹਨੂੰ ਆਪਾਂ ਮੰਨਦੇ ਹਾਂ, ਕਿ ਉਹ ਉਹਨੇ ਏਡੀ ਵੱਡਾ ਉਪਰਾਲਾ ਕੀਤਾ ਔਰ ਉਹਦੇ ਉੱਤੇ ਹੁਣ ਫਿਲਮ ਬਣ ਜਾ ਰਹੀ ਹੈ, ਔਰ ਉਹਦਾ ਐਡਾ ਵੱਡਾ ਉਹਨਾਂ ਨੇ ਭਗਤ ਸਿੰਘ ਥਿੰਦ ਨੇ ਉਪਰਾਲਾ ਕੀਤਾ, ਅੱਜ ਤਾਂ ਅਸੀਂ ਸਿੱਖ 10 ਲੱਖ ਸਿੱਖ ਹਾਂ ਅਮਰੀਕਾ ਦੇ ਵਿੱਚ। ਔਰ ਅਸੀਂ ਜੇ ਅਸੀਂ ਇਹ ਠਾਣ ਲਈਏ ਕਿ ਅੱਜ ਤੋਂ ਅਸੀਂ ਸਾਰੇ ਸਿੱਖਾਂ ਨੇ ਪ੍ਰਣ ਕਰ ਲੈਣਾ ਕਿ ਇਹ ਜਿਹੜਾ ਏਡੀ ਵੱਡੀ ਜਿਹੜੀ ਬਿਮਾਰੀ ਹੈ ਅਮਰੀਕਾ ਦੇ ਵਿੱਚ, ਉਹਨਾਂ ਉੱਤੇ ਹੀ ਕੰਮ ਕਰੀਏ, ਇੱਕ ਤਾਂ ਜਿਹੜੀ ਮੈਂਟਲ ਹੈਲਥ ਇਸ਼ੂ ਹੈ ਉਹਦੇ ਉੱਤੇ, ਔਰ ਇੱਕ ਜਿਹੜਾ ਜਿਹੜੀਆਂ ਗਨਸ ਨੇ ਉਹ ਜਿਹੜੇ ਐਵੇਂ ਦੇ ਮੈਂਟਲੀ ਇਲ ਲੋਕ ਨੇ ਉਹਨਾਂ ਦੇ ਹੱਥਾਂ 'ਚ ਨਾ ਜਾਏ। ਸੋ ਇਹਦੇ ਉੱਤੇ ਜੇ ਅਸੀਂ ਕੰਮ ਨਾਲ ਸਾਨੂੰ ਕਰਨਾ ਪੈਣਾ, ਇਹ ਨਹੀਂ ਕਿ ਇਕੱਲੇ ਕਰਨਾ, ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ ਬਣੀਆਂ ਨੇ ਉਹਦੇ ਉੱਤੇ ਅਸੀਂ ਕਰੀਏ, ਕਿਉਂਕਿ ਅਸੀਂ ਆਪਣੇ ਫਾਈਨੈਂਸ਼ੀਅਲ ਸਟਰੈਂਥ ਦੇ ਨਾਲ ਬਹੁਤ ਅੱਗੇ ਤੱਕ ਲੈ ਸਕਦੇ ਹਾਂ ਜੇ ਸਾਡੇ ਕੋਲ ਵਿੱਲ ਹੈਗੀ ਹੈ, ਜੇ ਸਾਡੇ ਕੋਲ ਇੱਕ ਏਕਾ ਹੈਗਾ, ਔਰ ਜੇ ਅਸੀਂ ਅਜੇ ਵੀ ਆਪਣੀਆਂ ਗੁਰਦੁਆਰਿਆਂ ਦੀਆਂ ਛੋਟੀ ਛੋਟੀਆਂ ਲੜਾਈਆਂ 'ਚ ਉਹਨੇ ਪੱਗ ਗੋਲ ਬੰਨੀ ਹੈ ਅਤੇ ਉਹਨੇ ਸਿੱਧੀ ਬੰਨੀ ਹੈ ਤਾਂ ਉਹਨੇ ਪੁੱਠੀ ਬੰਨੀ ਹੈ ਤਾਂ ਉਹਨੇ ਕਿਰਪਾਨ ਉੱਤੋਂ ਦੀ ਪਾਈ ਹੈ, ਉਹਨੇ ਥੱਲਿਓਂ ਦੀ ਪਾਈ ਹੈ, ਜੇ ਅਸੀਂ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਸੁਣਦੇ ਰਹੇ, ਅਸੀਂ ਕਮਿਊਨਿਟੀ ਨੂੰ, ਕੌਮ ਨੂੰ ਕੋਈ ਵੀ ਪ੍ਰੋਡਕਟਿਵ ਵਿਜ਼ਨਰੀ
ना अपने वास्ते कुछ कर सकांगे ना ए, ना इस कौम नूं दे सकांगे। सानूं इह सिखणा चाहीदा भगत सिंह थिंद तों कि जे उस वर इह उस इंसान ने कल्ले ने एड्डी वड्डी मतलब के हिस्टोरिकल उन्हें कामयाबी हासिल कीती सुप्रीम कोर्ट तक इमीग्रेशन का जिहड़ा उन्हें लड़िया सानूं उहो जे इंसानां तों सीध लै के अगे चलना चाहीदा। जी जी खालसा जी गल तुहाडी बिलकुल सही आ। मैं इस जिहड़ी तुसीं गल कर रहे हैं कि झगड़िया की कि पग गोल बन्नी उन्हें सीधी बन्नी पुठी इहनूं कल ही एक नाम दे के हटिया बंदे गुरु घर दे विच बैठे गल करदे सी। मैं कहा जी ये गल है बिना वजह झगड़ा गल कोई नहीं लेकिन झगड़ा करना झगड़ा हुण तो देखे जी तुसीं तुहानूं पता ही इत्थे वी जे असीं मतलब प्राइम मिनिस्टर मोदी दे मेमोरेंडम लै के गए वह मेमोरेंडम जिहड़ा सीगा वह मेन मोदी नूं उत्थे 45 सिख पूरे अमरीका तो उत्थे पहुंचे अपना मेमोरेंडम लैके ये मेमोरेंडम से नंबर वन वह मेमोरेंडम यह कि जेडे साडे भरावां ने अमरीका दे विच असैलम लिया असैलम लैन तो बाद जो उन्होंने ग्रीन कार्ड मिलता उन्होंने पासपोर्ट इंडियन गवर्नमेंट नहीं सी दिंदी उहदे वास्ते सब तो वड्डी जदोजहद सी। दूसरा जे उहनूं पासपोर्ट मिल गया तो उन्होंने अमरीकन जे अमेरिकन पासपोर्ट मिलिया उन्होंने दूजा पासपोर्ट नहीं उन्हें लिया उन्होंने अमेरिकन पासपोर्ट मिल गया उन्होंने वीजा नहीं देंदे उहदे वास्ते सब तो वड्डा नंबर वन मेमोरेंडम सीगा। दूसरा यह सीगा कि जिहड़े उत्थों दे जिहड़े बंदी बनाए ने उन्हां दीआं सजावां हजे भी नहीं कट्टियां गईआं उन्हां वास्ते सी। तीजा करतारपुर कोरीडोर दा सी ते जदों भी असीं सारे उत्थों मिल के आए हाँ ते जिहड़े कुछ एवें दे शख्स ने जिहड़े अपने आप नूं सो कॉल्ड ज़्यादा समझदे ने कि उन्होंने सिखी सिंघां टंगी है जां भी उन्होंने खालसा बनवाना भी बाकियों कोई वो नहीं हैगा वह जे लोगों ने कह जी ये गुरेंद्र खालसा तो आर एस का बंदा जी ये फलाने का जी ये टमकाने का भाई जे असी कम्यूनिटी की गल टेबल से जाके नहीं करांगे तो सारी किसी नहीं सुननी। हुण उत्थे सानूं इह हिसाब लाओ कि उत्थे इस टाइम प्रोटेस्ट चलता पाया फार्मर्स का उस फार्मर्स के प्रोटेस्ट के जे गौरमेंट के नाल बह के गलबात नहीं करनगे तो उन्होंने किवें उन्होंने सुनी जाएगी तो गलबात कि होएगी मोदी सरकार ना ही होएगी तो जे खालसा जो मिल लिया वो जे जे आर एस एस बन गया या वो गद्दार हो गया कौम का एवें दी छोटी लांत वाली सोच जेडे सिख अमरीका दे विच खास करके रख रहे हैं मैं कहना भी उवें दे शख्स जिहड़े ने उवें दीआं रूमर्स फैला रहे ने उवें दीआं रूमर्स फैला रहे ने कि इत्थे 50 बंदे मर गए ने इत्थे 2 नहीं मरे इत्थे 10 मर गए ने तो एवें दे सानू जिहड़े ने ना सानू गुरु साहब ने यह लाया सीगा वी असीं हर कोई गलवकड़ी लाणा है जिहड़ा बंदा तीन छेवां ने जिहड़ा सिक्खी तो थोड़ा थोड़ा दूर हो रहा उहनूं सगों ज़्यादा नेड़े लाओ इहदे ते इहो जिहे हैगे ने जिहड़े कहिंदे जे तूं तुसीं अमृत छकिआ मैं तुहाडे कोल प्रसाद नहीं लैणा ते जिहड़ा कोई जिन्हें अमृतधारी नहीं हैगा उहदे उहने उहदी प्रसादा नहीं बनाउणा खाणा सी उहदे हाथ आह नहीं खाणा जी उह नहीं खाणा इन्ने ज़्यादा मतलब कि तुसीं छूआ छूत कर दित्ती है इह मतलब मैं कहिंदा इन्ना माड़ा इहनां ने शुरू करता जिहदी कोई हद नहीं। जी जी खालसा जी सूई जी जल्दी देनी भज जाती है बेड़ा हो गया एक छोटी जी ब्रेक का इस तरह जुड़े रहो अपने होर कुछ क्वेश्चन ने होर गल करते हैं जो एक छोटी जी ब्रेक। जी ब्रेक ब्रेक तो बाद फिर थोड़ा स्वागत है एक बार आप फिर उस तरह वापस उस मंद घटना पर आने जी इंडियानापोलिस के बीती है आप सारे परिवारों मिले तो आओ आप कुछ परिवारों को थोड़ा मिलाने जिन्हें ना गलबात की जिन्हें मैंबर इस दुनिया तो चले गए आओ ग्रुप ग्रुप कराने कुछ परिवारों के। जी मैं जमी बराड़ तुम देख रहे हो जस टीवी आप जोड़ा भाणा वरत्या बड़ा ही मंदभागा भाणा वरत्या है उस परिवार ना गल कर जिन्हें फादर साहब इस भाणे के कल चलना कर गए तो आप इस मौके पर मेरे कोई लफ्ज़ नहीं लेकिन उन्होंने तो जरूर पूछा कि उन्होंने फादर साहब फैडएक्स में काम करते की यादा जुड़ गई की करना रह गया। जी मैं थोड़ा पूछना चाहूँगा पहले तो अपने फादर साहब का नाम दसो। मेरा डैडी का नाम लेट जसविंदर सिंह। ठीक है जी अपना पिछों पंजाब तो किहड़ा पिछोकड़े जी पिंड कोटला नौत सिंह जिला हुशियारपुर। जी आप देखो आ जिहड़ा भाणा वरत्या मेरे को लफ्ज़ तो नहीं है लेकिन फिर भी एक जिहड़ी भावना ज एक गल सुन के जदों थोनू फोन आता कि थोड़े फादर साहब इस मा इस सारे मामले इन्वॉल्व ने थोड़े दिल से उस वेले की बीती है जी। मेरे दिल से बहुत कुछ बीतिया उस वेले जो मैं अपने काम से न्यूज़ देखी फिर मैं अपने घर कॉल की मम्मी ने फिर डैडी घर आ गया कि नहीं मेरी मम्मी कहती फिर आज घर नहीं आए मैं अपने काम तो सीधा 4:30 से 4:45 से उस थान पर पहुँचा जिथे जिथे शूटिंग हुई सी उतो मैं पता तो लग गया डैडी की डैथ हो गई है
ਪਰ ਕੁਛ ਕਾਰਨਾਂ ਕਰਕੇ ਜਿਹੜੀ ਪੁਲਿਸ ਨੇ ਪੁਲਿਸ ਜਿੰਨਾ ਚਿਰ ਪੁਲਿਸ ਡਿਕਲੇਅਰ ਨਹੀਂ ਕਰਦੀ ਸੀ ਉਨਾ ਚਿਰ ਮੈਂ ਕੁਛ ਨਹੀਂ ਕਹਿ ਸਕਦਾ ਸੀਗਾ ਜੀ ਮੈਂ ਜੋ ਤੁਸੀਂ ਕਹਿ ਰਹੇ ਹੋ ਉਹ ਮਨ ਮੇਰੇ 'ਤੇ ਵੀ ਬੀਤੀ ਕਿਉਂਕਿ ਜਦੋਂ ਮੈਨੂੰ ਖਬਰ ਮਿਲੀ ਸਵੇਰੇ 8:30 ਵਜੇ ਮੈਂ ਵੀ ਰਾਈਟ ਵੇ ਪਹੁੰਚਿਆ ਉੱਥੇ ਅਤੇ ਕਾਫੀ ਉਹਨੇ ਬੰਦ ਕੀਤਾ ਹੋਇਆ ਸੀ ਸਾਰਾ ਕੁਛ ਅਤੇ ਉਹਨਾਂ ਨੇ ਆਪਣੇ ਡਿਕਲੇਅਰ ਕੀਤਾ ਕਿ 3 ਆਪਣੇ ਲੇਡੀ ਸੀਗੀਆਂ ਅਤੇ 1 ਜੀ ਤੁਹਾਡੇ ਫਾਦਰ ਸਾਹਿਬ ਇਹ ਸਹੀ ਹੈ ਜੀ ਹਾਂਜੀ ਬਿਲਕੁਲ ਸਹੀ ਹੈ ਜੀ ਅਤੇ ਤੁਹਾਡੇ ਫਾਦਰ ਸਾਹਿਬ ਨੂੰ ਕਿੰਨਾ ਕੁ ਚੜਾ ਸੀ ਫੈਡਕਸ ਕੰਮ ਕਰਦੇ ਨੇ ਜੀ ਮੇਰੇ ਡੈਡੀ ਨੇ 4 April ਤੋਂ ਕੰਮ ਸ਼ੁਰੂ ਕੀਤਾ ਸੀਗਾ ਇੱਕ ਵੀਕ ਦੇ ਵਿੱਚ 5 ਦਿਨ ਗਏ ਆ ਦੂਸਰੇ ਵੀਕ ਦੇ ਵਿੱਚ ਮੰਡੇ ਗਏ ਟਿਊਡੇ ਵੈਡਨਸਡੇ ਗਏ ਨਹੀਂ ਅਤੇ ਥਰਸਡੇ ਦੁਬਾਰਾ ਕੰਮ 'ਤੇ ਗਏ ਸੀਗੇ ਜੀ ਜਦੋਂ ਮੈਨੂੰ ਇੱਕ ਹੋਰ ਸਾਡੇ ਮੇਰੀ ਭੂਆ ਜੀ ਵੀ ਉੱਥੇ ਕਰਦੇ ਸੀ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਕੰਮ 'ਤੇ ਜਾਂਦੇ ਸੀ ਅਤੇ ਸ਼ਾਇਦ ਤੁਹਾਡੇ ਫਾਦਰ ਸਾਹਿਬ ਨੇ ਗੱਲ ਕਹੀ ਕਿ ਸਾਨੂੰ ਉੱਥੇ ਮੇਲੇ ਦੀ ਤਰ੍ਹਾਂ ਲੱਗਦਾ ਸੀ ਹਾਂਜੀ ਮੇਰੇ ਡੈਡੀ ਬਹੁਤ ਖੁਸ਼ ਸੀਗੇ ਕਿ ਮੈਨੂੰ ਉੱਥੇ ਕੰਮ ਮਿਲਿਆ ਮੈਨੂੰ ਪਹਿਲਾਂ ਲਾ ਦਿੰਦੇ ਤਾਂ ਠੀਕ ਸੀਗਾ ਪਰ ਅਸੀਂ ਮੈਂ ਕੰਮ ਨਹੀਂ ਕਰਾਉਣਾ ਚਾਹੁੰਦਾ ਸੀਗਾ ਸ਼ਾਇਦ ਉਹਨਾਂ ਦਾ ਲਾਸਟ ਟਾਈਮ ਉਹਨਾਂ ਨੂੰ ਉੱਥੇ ਖਿੱਚ ਕੇ ਲੈ ਗਿਆ ਜੀ ਮੈਂ ਜਿਮੀ ਬਰਾੜ ਜਿਹੜੀ ਆ ਇੱਕ ਇੰਡੀਅਨ ਐਪਸ ਦੇ ਵਿੱਚ ਕੱਲ੍ਹ ਹੀ ਬੜੀ ਮੰਦਭਾਗੀ ਘਟਨਾ ਵਰਤੀ ਹੈ ਜਿੱਥੇ 4 ਆਪਣੇ ਪੰਜਾਬੀ 3 ਲੇਡੀਜ਼ ਅਤੇ 1 ਨੌਜਵਾਨ ਜਿਹੜਾ ਬਜ਼ੁਰਗ ਜਾਂ ਲਾ ਲਓ ਇੱਕ ਸਾਨੂੰ ਵਿਛੋੜਾ ਦੇ ਗਏ ਇੱਕ ਬੇਵਕੂਫ ਜਾਂ ਕਹਿ ਲਓ ਜਾਂ ਅਨ ਦਿਮਾਗੀ ਬੰਦਾ ਜਿਸ ਨੇ ਓਪਨ ਫਾਇਰਿੰਗ ਕਰਕੇ ਸਾਨੂੰ ਇਹ ਵੱਡਾ ਘਾਟਾ ਪਾਇਆ ਉਸ ਪਰਿਵਾਰ ਦੇ ਨਾਲ ਆਪਾਂ ਤੁਹਾਨੂੰ ਮਨਾਉਂਦੇ ਹਾਂ ਜੀ ਤੁਹਾਡਾ ਨਾਮ ਨਰਿੰਦਰ ਜੀ ਜੀ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦੇ ਕੀ ਰਿਸ਼ਤਾ ਸੀ ਆਪਣਾ ਮੇਰੀ ਮਦਰ ਸੀ ਜੀ ਇਹ ਬੜੀ ਉਹਨਾਂ ਨੇ ਉਹਨਾਂ ਦੇ ਕਹਿਣ ਤੋਂ ਹੀ ਇੱਕ ਮਨ ਦੇ ਵਿੱਚ ਭਾਵਨਾ ਹੈ ਕਿ ਮੇਰੀ ਮਦਰ ਸੀ ਮਦਰ ਜਾਣੀ ਕਿ ਉਹ ਚੀਜ਼ ਹੁੰਦੀ ਜਦੋਂ ਚਲੇ ਜਾਵੇ ਤਾਂ ਮੇਰੇ ਕੋਲ ਖੁਦ ਲਫਜ਼ ਨਹੀਂ ਹੈਗੇ ਕਿ ਮੈਂ ਉਹਨਾਂ ਤੋਂ ਵੀ ਪੁੱਛਾਂ ਪਰ ਫਿਰ ਵੀ ਮੈਨੂੰ ਇੱਕ ਜ਼ਰੂਰ ਮੇਰੇ ਮਨ ਦੇ ਵਿੱਚ ਖੁਦ ਆਉਂਦੀ ਆ ਕਿ ਜਿਹੜੀ ਉਹ ਉਸ ਵੇਲੇ ਜਦੋਂ ਉੱਥੋਂ ਕਾਲ ਆਈ ਤੁਹਾਨੂੰ ਤੁਹਾਡੇ ਮਨ ਵਿੱਚ ਕੀ ਲੱਗਿਆ ਕਿ ਦੁਨੀਆ ਮੇਰੀ ਕਿੱਥੇ ਖੜ ਗਈ ਜਾਂ ਕੀ ਹੋ ਗਿਆ ਮੇਰੀ ਦੁਨੀਆ ਭਾਅ ਜੀ ਮਾਮ ਸੀ ਜੀ ਮੈਂ ਇਹ ਦਿਲ ਦਾ ਜਿਹੜਾ ਤੁਹਾਡਾ ਦਰਦ ਆ ਬਿਲਕੁਲ ਸਮਝਦਾ ਲੇਕਿਨ ਫਿਰ ਆਪਾਂ ਗੁਰੂ ਘਰ ਖੜ੍ਹੇ ਹਾਂ ਆਪਣੇ ਪੰਜਾਬੀ ਆਪਾਂ ਉਸ ਕਲਚਰ ਨਾਲ ਜੁੜੇ ਹਾਂ ਕਿ ਆਪਾਂ ਸਾਰੀ ਗੱਲ ਮਹਾਰਾਜ 'ਤੇ ਸਿੱਟਦੇ ਕਿ ਮਹਾਰਾਜ ਤੁਹਾਡੀ ਮਦਰ ਨੂੰ ਆਪਣੇ ਚਰਨਾਂ ਨਾਲ ਨਿਵਾਸ ਦੇਣ ਆਪਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਅਤੇ ਹੋਰ ਤੁਹਾਡਾ ਪਰਿਵਾਰ ਇੱਥੇ ਕੌਣ ਕੌਣ ਹੈ ਜੀ ਸਾਡਾ ਸਾਰਾ ਪਰਿਵਾਰ ਹੀ ਇੱਥੇ ਹੈ ਜੀ ਠੀਕ ਹੈ ਜੀ ਕਿੰਨੇ ਜੀ ਆ ਪਰਿਵਾਰ ਦੇ ਇੱਥੇ ਜੀ ਅਸੀਂ 5 ਮੇਰੇ ਆ ਬ੍ਰਦਰ ਮੇਰਾ ਵਾਈਫ ਉਹਦੀ ਸਿਸਟਰ ਮੇਰੀ ਕੈਲੀਫੋਰਨੀਆ ਉਹਨੇ ਵੀ ਆ ਜਾਣਾ ਸਾਡਾ ਸਾਰਾ ਪਰਿਵਾਰ ਇੱਥੇ ਹੀ ਹੈ ਸਿਰਫ ਮਾਸੀ ਇੱਕ ਸਾਡੀ ਇੰਡੀਆ ਹੋਰ ਕੋਈ ਇੰਡੀਆ 'ਚ ਹੈ ਨਹੀਂ ਜੀ ਜੀ ਬੜੇ ਬੜੇ ਹੀ ਗਲਤ ਮੌਕੇ 'ਤੇ ਆਪਣੀ ਮੁਲਾਕਾਤ ਹੋਈ ਮੈਂ ਹਮੇਸ਼ਾ ਚਾਹੁੰਦਾ ਕਿ ਮੈਂ ਪਰਿਵਾਰ ਕੋਲ ਮਿਲਾਂ ਜਾ ਕੇ ਖੁਸ਼ੀ ਦੇ ਮੌਕੇ 'ਤੇ ਮਿਲਾਂ ਲੇਕਿਨ ਇਸ ਮੌਕੇ 'ਤੇ ਜਦੋਂ ਮਿਲਦਾ ਮੈਨੂੰ ਖੁਦ ਨੂੰ ਮੇਰੇ ਕੋਲ ਲਫ਼ਜ਼ ਮੁੱਕ ਜਾਂਦੇ ਨੇ ਕਿ ਮੈਂ ਕੀ ਕਵਾਂ ਜੀ ਮੈਂ ਜਿਮੀ ਬਰਾੜ ਫਰੋਮ ਜਸ ਟੀਵੀ ਅੱਜ ਜਿਹੜੀ ਮੰਦਭਾਗੀ ਘਟਨਾ ਹੋਈ ਆ ਆਪਾਂ ਉਸ ਪਰਿਵਾਰ ਨਾਲ ਬੈਠੇ ਹਾਂ ਜਿਨ੍ਹਾਂ ਦੇ 2 ਫੈਮਿਲੀ ਦੇ ਮੈਂਬਰ ਜਿਹੜੇ ਇਹ ਮੰਦਭਾਗੀ ਘਟਨਾ ਦੇ ਵਿੱਚ ਗੁਜ਼ਰ ਗਏ ਨੇ ਅਤੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਉਹ ਆਪਾਂ ਪਹਿਲਾਂ ਤੁਹਾਡੀ ਗੱਲ ਕਰਾਉਂਦੇ ਹਾਂ ਜਿਨ੍ਹਾਂ ਨੂੰ ਅਸੀਂ ਕਾਕਾ ਭਾਅ ਜੀ ਕਹਿੰਦੇ ਹਾਂ ਅਤੇ ਸਾਡੇ ਬੜੇ ਮਨ ਹੜ ਪੈਣ ਇਹਨਾਂ ਦੇ ਪਰਿਵਾਰ ਦੇ ਨਾਲ ਬੜੀ ਹੀ ਮੰਦਭਾਗੀ ਘਟਨਾ ਵਰਤੀ ਹੈ ਹਾਂਜੀ ਕਾਕਾ ਜੀ ਤੁਹਾਡਾ ਹਾਂਜੀ ਹਾਂਜੀ ਭਾਅ ਜੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਜਿਹੜੇ ਆਪਣੀ ਘਟਨਾ ਹੋਈ ਆ ਜੀ ਅੱਜ ਇੰਡੀਅਨ ਐਪਸ ਦੇ ਵਿੱਚ ਕੱਲ੍ਹ ਹੋਈ ਆ ਉਹਨਾਂ ਦੇ ਵਿੱਚ ਤੁਹਾਡੇ 2 ਜੀ ਸੀਗੇ ਉਹਨਾਂ ਬਾਰੇ ਕੋਈ ਜਾਣਕਾਰੀ ਦਿਓਗੇ ਜੀ ਹਾਂਜੀ ਇੱਕ ਤਾਂ ਮੇਰੀ ਭਰਜਾਈ ਸੀਗੀ ਜੀ ਅਮਰਜੀਤ ਕੌਰ ਸੇਖੋਂ ਜਿਹੜੀ ਸੀਗੀ ਜੀ ਉਹ ਇਸ ਇੰਡੀਅਨ ਐਪਸ ਮੂਵ ਹੋਈ ਸੀ 2018 'ਚ ਔਰ ਉਹ ਬਹੁਤ ਜ਼ਿਆਦਾ ਹਾਰਡ ਵਰਕਰ ਸੀਗੀ ਬਾਕੀ ਜੋ ਪਰਮਾਤਮਾ ਦਾ ਭਾਣਾ ਵਰਤ ਗਿਆ ਉਹਦੇ ਬਾਰੇ ਅਸੀਂ ਕੁਛ ਕਹਿ ਹੀ ਨਹੀਂ ਸਕਦੇ ਜੀ ਇਹ ਤਾਂ ਹੈ ਜੀ ਲੇਕਿਨ ਬੜਾ ਦੁੱਖ ਹੁੰਦਾ ਜਿੱਥੇ 2 ਪਰਿਵਾਰ ਦੇ ਜੀ ਚਲੇ ਜਾਣ ਪਰ ਜੀ ਤਾਂ 1 ਵੀ ਨਹੀਂ ਮਾਨ ਹੁੰਦਾ ਲੇਕਿਨ 2 ਚਲੇ ਜਾਣ ਮੈਂ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਦੁੱਖ ਪ੍ਰਗਟਾ ਸਕਾਂ ਲੇਕਿਨ ਤੁਹਾਨੂੰ ਇਸ ਵੇਲੇ ਮਹਿਸੂਸ ਤਾਂ ਮੈਂ ਨਹੀਂ ਕਹਿ ਸਕਦਾ ਕਿ ਕੁਐਸਚਨ ਵੀ ਨਹੀਂ ਕਰ ਸਕਦਾ ਇਹ ਹੋ ਰਿਹਾ ਕਿ ਤੁਸੀਂ ਕੀ ਸੋਚਦਾ ਬੰਦਾ ਜਦੋਂ ਇੱਦਾਂ ਦੀ ਹੋ ਜਾਂਦੀ ਬੰਦੇ ਦੇ ਮਨ ਵਿੱਚ ਕਿਹੜੇ ਵੱਖਰੇ ਵਿਚਾਰ ਆਉਂਦੇ ਨੇ ਜਾਂ ਕੀ ਸੋਚਦੇ ਆ ਤੁਸੀਂ ਵਿਚਾਰ ਤਾਂ ਸਾਡੇ ਕੋਈ ਮਨ 'ਚ ਆ ਹੀ ਨਹੀਂ ਰਿਹਾ ਸਾਨੂੰ ਤਾਂ ਕੁਛ ਸ਼ੁੱਧ ਨਹੀਂ ਰਿਹਾ ਜੀ 2 ਪਰਿਵਾਰ ਸੀ ਸਾਡੇ ਜਿਹੜੇ ਉਹ ਸਾਡੀ ਕੁੜਮਣੀ ਸੀ ਉਹ ਪਹਿਲਾਂ ਤੋਂ ਹੀ ਵਿਚਾਰੀ ਵਿਡੋ ਸੀਗੀ ਉਹਦੇ ਮੇਰੇ ਘਰ ਹਸਬੈਂਡ ਜੀ ਡੈਥ ਹੋਈ ਨੂੰ 20 ਸਾਲ ਹੋ ਗਏ ਅਤੇ ਇੱਧਰੋਂ ਇਹ ਵਿਚਾਰਾ ਆਪ ਹੈਂਡੀਕੈਪਟ ਆ ਸਾਡਾ ਬ੍ਰਦਰ ਆ ਜਿਹੜਾ ਅਤੇ ਪਰਿਵਾਰ ਉਹੀ ਅਸਲੀ ਹੈਂਡਲ ਕਰੀ ਜਾਂਦੀ ਸੀਗੀ ਜੀ ਹੁਣ ਇਹ ਸਾਰੇ ਜ਼ਿੰਮੇਵਾਰੀਆਂ ਜਿਹੜੀਆਂ ਇਹਦੇ 'ਤੇ ਪੈ ਗਈਆਂ ਪਰਿਵਾਰ 'ਤੇ ਪੈ ਗਈਆਂ ਜਾਣੀ ਨਾ ਚੱਲਣ ਵਾਲਾ ਘਾਟਾ ਸਾਨੂੰ ਹੋਇਆ ਜੀ ਦੁਨਾਪੁਰਾ ਠੀਕ ਆ ਜੀ ਤੁਹਾਡੇ ਬ੍ਰਦਰ ਵੀ ਆਏ ਹੋਏ ਅਤੇ ਆਲੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ ਇਹ ਸਰਦਾਰ ਸਾਹਿਬ ਤੁਹਾਡੀ ਵਾਈਫ ਸੀਗੇ ਜਿਨ੍ਹਾਂ ਦੇ ਜਿਹੜਾ ਘਟਨਾ ਵਰਤੀ ਜਿਹੜੀ ਮੈਂ ਬਿਆਨ ਤਾਂ ਨਹੀਂ ਕਰ ਸਕਦਾ ਲੇਕਿਨ ਮੈਂ ਤੁਹਾਨੂੰ ਕਹੂੰਗਾ ਕਿ ਤੁਹਾਡੇ 'ਤੇ ਅਰਦਾਸ ਕਰ ਸਕਦਾ ਕਿ ਵਾਹਿਗੁਰੂ ਤੁਹਾਨੂੰ ਇਹ ਭਾਣਾ ਮਿੱਠਣ ਦਾ ਮੰਨਣ ਦਾ ਬਲ ਬਖਸ਼ੇ ਇਹ ਜਿਹੜਾ ਘਟਨਾ ਘਟੀ ਆ ਮੈਂ ਇਹਨੂੰ ਕੁਐਸਚਨ ਵੀ ਤੁਹਾਨੂੰ ਪੁੱਛ ਨਹੀਂ ਸਕਦਾ ਕਿਉਂਕਿ ਐਸਾ ਸਮਾਂ ਜਿਹੜਾ ਆ
ਸਾਡੀ ਪੰਜਾਬੀ ਜਿਹੜੀ ਕੌਮ ਆ ਉਹਦੇ ਵਿੱਚ ਅਸੀਂ ਬਹੁਤ ਬੁਰਾ ਮੰਨਦੇ, ਬੁਰਾ ਕਿ ਹੈ ਹੀ ਬੁਰਾ। ਪਰ ਤੁਹਾਨੂੰ ਇੱਕ ਸਵਾਲ ਜ਼ਰੂਰ ਪੁੱਛੂੰਗਾ ਕਿ ਜਦੋਂ ਆਲ ਆਫ ਸਡਨ ਤੁਹਾਨੂੰ ਕਾਲ ਆਉਂਦੀ ਆ ਕਿ ਜੀ ਇੱਦਾਂ ਹੋ ਗਈ ਜਾਂ ਤੁਸੀਂ ਟੀ ਵੀ 'ਤੇ ਦੇਖਿਆ, ਤੁਹਾਡੇ ਮਨ ਦੇ ਵਿੱਚ ਉਸ ਵੇਲੇ ਕੀ ਆਇਆ? ਮੈਨੂੰ ਕੋਈ ਕਾਲ ਨਹੀਂ ਜੀ ਆਈ। ਮੈਂ ਇੱਕ ਕਸਟਮਰ ਨੇ ਦੱਸਿਆ ਵੀ ਉੱਥੇ ਫੈਡਐਕਸ 'ਚ ਘਟਨਾ ਕੋਈ ਵਾਪਰ ਗਈ, ਅਤੇ ਉਦੋਂ ਬਾਅਦ ਮੇਰੇ ਭਤੀਜੇ ਦਾ ਫੋਨ ਕਲੀਵਲੈਂਡ ਤੋਂ ਆਇਆ, ਕਹਿੰਦਾ ਚਾਚਾ ਜੀ ਚਾਚੀ ਕਿਹੜੇ ਕੰਪਨੀ 'ਚ? ਮੈਂ ਕਿਹਾ ਫੈਡਐਕਸ 'ਚ। ਕਹਿੰਦਾ ਉੱਥੇ ਸ਼ੂਟਿੰਗ ਹੋਈ ਆ, ਵੀ ਚਾਚੀ ਸੇਫ ਆ। ਮੈਂ ਕਿਹਾ ਪਤਾ ਨਹੀਂ ਗਾ ਵੀ ਉਹ ਫੋਨ ਤਾਂ ਲਿਜਾਣ ਨਹੀਂ ਦਿੰਦੇ ਹੁੰਦਾ। ਹਾਂਜੀ ਜੀ, ਬੜੀ ਇਹ ਬੜੀ ਹੀ ਡੂੰਘੀ ਸਾਡਾ, ਜੋ ਕਿ ਜਿੱਥੇ ਸਭ ਤੋਂ ਵੱਡਾ ਰਿਸ਼ਤਾ ਜਿਹੜਾ ਉਹ ਹਸਬੈਂਡ ਵਾਈਫ ਦਾ ਹੁੰਦਾ, ਅਤੇ ਮੈਂ ਮੇਰੇ ਕੋਲ ਲਫ਼ਜ਼ ਨਹੀਂ ਹੈਗੇ, ਲੇਕਿਨ ਤੁਹਾਨੂੰ ਇੱਕ ਜ਼ਰੂਰ ਪੁੱਛੂੰਗਾ ਕਿ ਜਦੋਂ ਐਸੀ ਘਟਨਾ ਹੁੰਦੀ ਆ, ਬੰਦਾ ਮਨ ਵਿੱਚ ਕੀ ਸੋਚਦਾ ਕਿ ਦੁਨੀਆ ਮੇਰੀ ਅੰਤ ਹੋ ਗਈ? ਕੀ ਮਨ ਵਿੱਚ ਆਇਆ ਉਸ ਵੇਲੇ? ਬਸ ਜੀ ਸਮਝ ਲਓ, ਮੈਂ ਕੁਛ ਨਹੀਂ ਗਾ ਕਹਿ ਸਕਦਾ ਇਸ ਟਾਈਮ, ਮੈਨੂੰ ਕੁਛ ਨਹੀਂ ਸੋਚ ਰਿਹਾ ਕੀ ਕਰਾਂ ਜੀ। ਮੈਂ ਜਿਮੀ ਬਰਾੜ, ਆਪਣੇ ਨਾਲ ਜੁੜੇ ਨੇ ਆਪਣੇ ਟੈਂਪਲ ਤੋਂ ਭਾਈ ਸਾਹਿਬ, ਜਿਹੜੇ ਹਿੰਦੂ ਟੈਂਪਲ ਤੋਂ ਇੱਥੇ ਫੇਸ਼ਰ 'ਚ ਬਣਾਇਆ ਹੋਇਆ, ਮੈਂ ਉਹਨਾਂ ਨੂੰ ਕੁਛ ਕੁਸ਼ਚਨ ਪੁੱਛਾਂਗਾ। ਸਰ, ਵੈਨ ਯੂ ਹਰਡ ਅਬਾਊਟ ਦਿਸ ਟ੍ਰੈਜਡੀ, ਵਟ ਟਾਈਮ ਡਿਡ ਯੂ ਹੀਅਰ ਅਬਾਊਟ ਇਟ? I heard this yesterday morning when I was getting into my car around 7 a.m. That's when I heard in the news, and I was really shocked because I also work at FedEx. I do projects there, and I was there until last week. And I do work there too, and I was really concerned. And when I heard, I didn't know who it was. Then around 10:30-ish, I came to know that four of us were Indian family members who were then in the evening. I heard that it was our Sikh community, and I was really shocked, and I was really not happy at all. ਨੇ ਬੜਾ ਹੀ ਦੁੱਖ ਦੇ ਨਾਲ ਇਹ ਆਪਣਾ ਸਾਰਾ ਹਾਲ ਦੱਸਿਆ। ਦੁੱਖ ਜਿਹੜਾ ਹੈ ਉਹ ਹੀ ਬੰਦਾ ਜਾਣ ਸਕਦਾ ਜਿਹੜਾ ਇਸ ਰਾਹ ਥਾਣੀ ਗੁਜ਼ਰਿਆ ਹੋਵੇ। ਤਾਂ ਉਹ ਆਪਾਂ ਜਾਂਦੇ ਜਾਂਦੇ ਗੁਰਿੰਦਰ ਖਾਲਸਾ ਜੀ ਨੂੰ ਫਿਰ ਇੱਕ ਵਾਰੀ ਆਵਾਜ਼ ਮਾਰਦੇ ਹਾਂ। ਖਾਲਸਾ ਜੀ, ਟਾਈਮ ਬੜਾ ਘੱਟ ਆ, ਅਤੇ ਜਾਂਦੇ ਜਾਂਦੇ 2 ਮਿੰਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਕਿ ਸਾਰੇ ਪਰਿਵਾਰਾਂ ਦੇ ਵਿਚਾਰ ਸੁਣ ਕੇ ਤੁਹਾਨੂੰ ਕੀ ਲੱਗਿਆ? ਦੇਖੋ, ਦੁੱਖ ਤਾਂ ਇੰਨਾ ਵੱਡਾ ਕਿ ਅਸੀਂ ਜੋ ਜਿਸ ਤਨ ਲਾਗੇ ਸੋਈ ਤਨ ਜਾਣੇ ਕੋ ਜਾਣਾ ਪੀਰ ਪਰਾਏ, ਜਿਹਦੇ ਮਾਂ ਪਿਓ ਜਾਂ ਭੈਣ ਭਰਾ ਬੱਚੇ ਉਹ ਦੂਰ ਹੋ ਜਾਣ, ਗਏ ਦਾ ਗਏ ਵਾਲਾ ਤਾਂ ਚਲੇ ਜਾਂਦਾ, ਲੇਕਿਨ ਪਿਛਲਿਆਂ ਵਾਸਤੇ ਬਹੁਤ ਵੱਡਾ ਦੁੱਖ ਹੈ। ਕਹਿਣਾ ਸੌਖਾ ਹੈ, ਬਟ ਇਟ ਵਿਲ ਟੇਕ ਟਾਈਮ ਟੂ ਹੀਲ। ਅਸੀਂ ਤਾਂ ਪਰਮਾਤਮਾ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਪਿਛਲੇ ਜਿੰਨੇ ਵੀ ਪਰਿਵਾਰ ਨੇ ਉਹਨਾਂ ਨੂੰ ਸ਼ਾਂਤੀ ਅਤੇ ਉਹਦੀ ਰਜ਼ਾ 'ਚ ਰਹਿਣ ਦਾ ਬਲ ਬਖਸ਼ੇ, ਕਿਉਂਕਿ ਜਪ ਤਪ ਕਰਨ ਨਾਲ, ਅਰਦਾਸ ਕਰਨ ਨਾਲ ਕੋਈ ਦੁੱਖ ਖਤਮ ਨਹੀਂ ਹੋ ਜਾਂਦੇ, ਪਰ ਸਾਨੂੰ ਦੁੱਖ ਨੂੰ ਸੁੱਕਰ ਮੰਨਣ ਦੀ ਇੱਕ ਬਲ ਆ ਜਾਂਦਾ। ਬਸ ਅਸੀਂ ਚਾਹੁੰਦੇ ਹਾਂ ਕਿ ਗੁਰੂ ਨਾਲ ਜੁੜੇ ਰਹੀਏ, ਵਾਹਿਗੁਰੂ ਦਾ ਨਾਂ ਲਈਏ। ਔਰ ਜਿਹੜੀ ਇੱਕ ਹੋਰ ਜਿਹੜੀ ਮੈਂ ਇੱਕ ਛੋਟੇ ਜਿਹੇ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ ਤੁਹਾਡੇ ਜਾਣ ਤੋਂ ਪਹਿਲਾਂ, ਉਹ ਹੈਗਾ ਕਿ ਸਾਨੂੰ ਇਹ ਜਿੰਨੀਆਂ ਵੀ ਨੇ, ਇਹ ਨਾ ਸੋਚਣਾ ਚਾਹੀਦਾ ਕਿ ਸਿਰਫ ਸਾਡੇ ਨਾਲ ਹੀ ਹੋਇਆ, ਇਹ ਹਰ ਰੋਜ਼ ਵਾਪਰ ਰਹੀਆਂ ਨੇ। ਪਰ ਸਾਨੂੰ ਉਦੋਂ ਮਹਿਸੂਸ ਹੁੰਦਾ ਜਦੋਂ ਸਾਡਾ ਕੋਈ ਆਪਣਾ ਭੈਣ ਭਰਾ, ਆਪਣਾ ਸੱਜਣ ਮਿੱਤਰ ਤੁਰ ਜਾਂਦਾ। ਔਰ ਇਹਦੇ 'ਚ ਸਭ ਤੋਂ ਵੱਡਾ ਤਾਂ ਇਹ ਹੈਗਾ ਕਿ ਇਹ ਹੈ ਕਿ ਅਸੀਂ ਕਮਿਊਨਿਟੀ ਸਾਰੀ ਜੁੜੇ ਹਾਂ ਇੱਕ ਦੂਜੇ ਦੇ ਨਾਲ, ਅਸੀਂ ਮਤਲਬ ਪਰਿਵਾਰਕ ਤੌਰ 'ਤੇ ਵੀ ਹੈਗੇ ਹਾਂ, ਧਰਮ ਦੇ ਤੌਰ 'ਤੇ ਵੀ ਹੈਗੇ ਹਾਂ। ਔਰ ਇਹ ਹਿਸਾਬ ਲਾਓ ਕਿ ਜਿਹੜੇ ਹੋਰ ਜਿਹੜੇ ਕਈ ਗੁਜ਼ਰੇ ਨੇ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਫਿਊਨਰਲ 'ਤੇ ਆਉਣ ਵਾਸਤੇ ਵੀ ਨਹੀਂ ਹੈਗਾ ਕਈਆਂ ਦਾ, ਅਤੇ ਜਾਂ ਕਈਆਂ ਦੇ 'ਤੇ ਇੰਨੇ ਆਈਸੋਲੇਟਡ ਫੈਮਲੀਜ਼ ਨੇ। ਅਤੇ ਸਾਨੂੰ ਅੱਗੇ ਇਹੀ ਅਰਦਾਸ ਕਰਨੀ ਚਾਹੀਦੀ, ਸੱਚੇ ਪਾਤਸ਼ਾਹ ਜਿਹੜੇ ਵੀ ਆਪਣੇ ਭੈਣ ਭਰਾ ਨੇ, ਚਾਹੇ ਬੱਚਾ ਹੈ, ਕੋਈ ਵੱਡਾ ਹੈ, ਕੋਈ ਬਜ਼ੁਰਗ ਹੈ, ਸਾਨੂੰ ਉਹਨਾਂ ਦੇ ਨਾਲ ਵੱਧ ਤੋਂ ਵੱਧ ਟਾਈਮ ਗੁਜ਼ਾਰਨਾ ਚਾਹੀਦਾ, ਕਿਉਂਕਿ ਕੋਈ ਪਤਾ ਨਹੀਂ ਨਾ ਜਾਣੇ ਕਿਹੜਾ ਇਸ ਦੁਨੀਆਂ ਤੋਂ ਕਦੋਂ ਸਾਡਾ ਸਾਨੂੰ ਵਿਛੜ ਜਾਵੇ। ਇਹਦੇ ਤੋਂ ਇਹ ਸਾਨੂੰ ਥੋੜ੍ਹੀ ਜਿਹੀ ਲੈਣੀ ਚਾਹੀਦੀ ਹੈ, ਇਹੋ ਜਿਹੇ ਜਿਹੜੀਆਂ ਟ੍ਰੈਜਡੀਸ ਨੇ, ਕਿ ਸਾਨੂੰ ਆਪਣੇ ਬੱਚਿਆਂ ਦੇ ਨਾਲ, ਆਪਣੇ ਭੈਣ ਭਰਾਵਾਂ ਨਾਲ, ਆਪਣੇ ਮਾਂ ਪਿਓ ਦੇ ਨਾਲ ਜ਼ਿਆਦਾ ਟਾਈਮ ਸਪੈਂਡ ਕਰੀਏ। ਕੋਈ ਪਤਾ ਨਹੀਂ ਕਿਹੜਾ ਸਾਥੀ ਕਦੋਂ ਗੁਜ਼ਰ ਜੇ। ਜੀ ਜੀ, ਧੰਨਵਾਦ ਖਾਲਸਾ ਜੀ, ਤੁਹਾਡਾ ਜਿਹੜਾ ਸਮਾਂ ਆ ਉਹ ਜਲਦੀ ਹੋ ਗਿਆ, ਅੱਜ ਗੱਲਾਂ ਜਿਹੜੀਆਂ ਡੂੰਘੀਆਂ ਸੀ ਉਹ ਦਿਲ ਤੋਂ ਥੋੜਾ ਦੁੱਖ ਸੀ ਦੱਸਿਆ। ਜਿਹੜੀਆਂ ਬਾਕੀ ਇੱਕ ਤੋਂ ਫੈਮਿਲੀ 'ਚ ਰਹਿ ਗਈਆਂ ਨੇ, ਉਹਨਾਂ ਨੂੰ ਵੀ ਆਈ ਹੋਪ ਕਿ ਤੁਸੀਂ ਅਗਲੇ ਪ੍ਰੋਗਰਾਮ 'ਚ ਉਹਨਾਂ ਦੇ ਬਾਰੇ ਵੀ ਦੱਸੋਗੇ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਸਭ ਪਤਾ ਲੱਗੇ ਕਿ ਇਹ ਵੀ ਸਾਡੇ ਆਂਗਰਾ ਨੋਰਮਲ ਪਰਿਵਾਰ ਸੀਗੇ, ਕਿਸੇ ਦੀ ਉਹ ਨਾਨੀ ਸੀ, ਕਿਸੇ ਦਾ ਉਹ ਬੱਚਾ ਸੀ, ਕਿਸੇ ਦੀ ਉਹ ਮਾਂ ਸੀ, ਕਿਸੇ ਦਾ ਪਿਓ ਸੀ, ਕਿਸੇ ਦਾ ਭੈਣ ਸੀ, ਔਰ ਕਿਸੇ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਜਿੰਨਾ ਵੀ ਦੁੱਖੇ, ਤਾਂ ਕਿ ਅਸੀਂ ਉਹਨਾਂ ਵਾਸਤੇ ਅਰਦਾਸ ਕਰ ਸਕੀਏ, ਵਾਹਿਗੁਰੂ ਸੱਚੇ ਪਾਤਸ਼ਾਹ ਪਿੱਛੇ ਉਹਨਾਂ ਨੂੰ ਸੁੱਖ ਸੁਖੀ ਜੀਵਨ ਅਤੇ ਉਹਨਾਂ ਨੂੰ ਪਾਣਾ ਮੰਨਣ ਦਾ ਬਲ ਬਖਸ਼ਣ। ਵਿਦ ਦਿਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਗੁਰਿੰਦਰ ਸਿੰਘ ਖਾਲਸਾ ਜੀ ਜਿਨ੍ਹਾਂ ਨੇ ਆਪਣੇ ਨਾਲ ਕਾਫੀ ਚਾਨਣਾ ਪਾਇਆ ਅਤੇ ਆਪਾਂ ਅੱਜ ਦਾ ਜਿਹੜਾ ਸ਼ੋਅ ਹੈ ਉਹ ਇੱਥੇ ਹੀ ਸਮਾਪਤ ਕਰਾਂਗੇ ਕਿਉਂਕਿ ਦਿਲ ਦੁਖੀ ਹੈ। ਆਪਾਂ ਅਰਦਾਸ ਕਰਾਂਗੇ ਹਰ ਵੇਲੇ ਅਰਦਾਸ ਕਰਦੇ ਹਾਂ ਉਹ ਕਰਦੇ ਰਵਾਂਗੇ ਕਿ ਪਰਮਾਤਮਾ ਐਸੀ ਘਟਨਾ ਤੋਂ ਬਚਾਵੇ ਔਰ ਸਾਨੂੰ ਬਲ ਬਖਸ਼ੇ ਕਿ ਅਸੀਂ ਬਾਕੀਆਂ ਨੂੰ ਵੀ ਬਚਾ ਸਕੀਏ। ਇਸੇ ਤਰ੍ਹਾਂ ਹੀ ਅੱਜ ਦਾ ਜਿਹੜਾ ਇਹ ਲਾਈਵ ਸ਼ੋਅ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਅਤੇ ਦਿਓ ਇਜਾਜ਼ਤ, ਮਿਲਦੇ ਹਾਂ ਨਵੇਂ ਪ੍ਰੋਗਰਾਮ ਦੇ ਨਾਲ ਕੱਲ੍ਹ 11 ਵਜੇ। ਜ਼ਰੂਰ ਤੁਸੀਂ ਵੀ ਇਸ ਸ਼ੋਅ ਦਾ ਹਿੱਸਾ ਬਣਿਆ ਕਰੋ। ਸਤਿ ਸ਼੍ਰੀ ਅਕਾਲ।